عسکری علیہ السلام و سلام صلوات کا علیہ و علی ابائے فی حاضر ساعت و فی کل سا ولیم و حافظہ و قائد و ناصرا و دلیلم و عینہ حتی و تسکنہ ارزک توعا و تمتعہ فیہا طویلا یا رب الحسین بحق الحسین اشف صدر الحسین بظہور الحجت القائم اللہ چہر دا معصومین علیہ السلام دی عزت دا واسطہ یہ پوری قبول فرما ساڈی عبادت پاک مالک دے دربار قبول فرما ساڈے بھراواں دا سرداراں دی محنت قبول فرما خالق مالک بانیاں نے اشرا تمام مارا صاحباناں نوں بچیاں نال خاندان نال آباد فرما جتنے صاحبان سید امتی بادشاہ دے عظیم ذکر واسطے آندے نے اللہ ہر قدم تے گناہ معاف فرما مریضان نوں صحت عطا فرما پیر انصر شاہ صاحب مریض ان اللہ صحت عطا فرما روح زمین تے اگر علی ان ولی اللہ پڑھن والا کوئی عزدار مریض ہے تو شفا کامل ہو آج لاتا صدات عظام میرے سردار جیتے وسلم اللہ انہوں نے پردے سلامت آمار انصر مار اللہ بہت اہم تے ضروری دعا ہے مولا زین العابدین دے دکھاں دا واسطہ مار انصر مہدی صاحب نو اللہ صحت عطا اللہ التجا ہے براواں نال خاندان نال بچیاں نال آباد شاد التجا اول و آخر ہر منبر پاک تے ہر نماز سارے پاک مالک بادشاہ دا جلدی ظہور فرما سانو بادشاہ دے عظیم قدمین دی زیارت دے قابل بنا بے فضلک و رحمتک یا ارحم الراحمین اللہم صلی علی محمد و آل محمد عبادت کرو اونچی صلوات پڑھو اپنے اپنے مریضان بانیان دے رزق حلال دی برکت واسطے عبادت کرو اونچی صلوات پڑھو اللہم صلی علی محمد و آل محمد نعرہ تکبیر نعرہ رسالت نعرہ حیدری خاندان پاک دی عزت تے باواز بلند صلوات اللہ صلی علی محمد و آل محمد بڑا پر خلوص پر روحانیت خلوص والی صف خلوص والے لوگ پورا عقیدت لوگ بادشاہ دی ڈیوٹی واسطے آندے ہو اجازت ہوے تو میں نوکری پاک شروع کروں بسم اللہ جناب عمران دا تعارف اللہ قرآن وچ سورہ آل عمران نازل کی جناب عمران کس شخصیت دا نام ہے جڑا اپنی جھولی وچ دو شہزادے پالے ایک نوں سجے زانوں تے بلاوے دوجے نوں کھبے تے بلاوے دعاں دے رخسار چم کے کائنات نوں دسے اے محمد رسول اللہ اے علی و علی بہت بڑی مہربانی سے بہت شکریہ سر جناب عمران نوں اللہ نے چار بیٹے عطا کیے میں موضوع پڑھنا چاہنا جس موضوع دا حکم ہے بسم اللہ جس ماں یا رسول اللہ اللہ صلی علی
محمد وال جناب عمران توجہ ہے موضوع دے نال چلنا ہے میں نن دسیلا اجر دعائی ہوندی تسا سارے احباب دعا کرن والے بیٹھے جناب عمران نو اللہ بابا ناصر سائیں چار پتر عطا کی کیل علی بھراویں ترے وڈے علی چھوٹے ایک ماں ایک بابا سکے بھرا لیکن ترے وڈے علی چھوٹے حسین آباد ہے اور میرے عقیدے دے نال ملن والے عقیدت مند لوگ بیٹھے قدر کرائے بھراواں دی گل ہوئے تا ترے وڈے علی چھوٹے گل امامت دی ہوئے تا ترے غلام علی امام مہربانی سائیں سب بولو حیدری دلگیاں دراز ہو بسم اللہ بھائی جیو طالب مدر بھائی طالب وڈن کف نہیں ملیا شادی نہیں جناب جعفر دی شادی جن دے بیٹے دا نام ہے جناب عبداللہ جناب عبداللہ وہ ہیں جڑے عالیہ پاک بی بی دے شوہر اگو ہیں جناب عقیل جناب عقیل دے بیٹن جناب مسلم بڑی توجہ کرنی اگلے لفظ تے قدر ہوئے اگو ہیں مولا امیر پہلی شادی عرض تے پہلا نکاح عرض تے کیا بات کیا بات سب سب بولے حیدری بہت بڑی مہربانی سے میں آسان کراں بندی نسبت نہیں چھوٹے عزیزاں نو سمجھاون واسطے میں اپنی بیٹی دی شادی کرنا چاہواں میں داماد تو ڈائریکٹ نہیں پوچھنا میرا رقبہ کتنا ہے ایدیاں کوٹھیاں کتنی ہیں ایدا کاروبار کیا ہے میں کوئی بندہ تلاش کر کے بھیجے سا وہ ویسی علی بادشاہ دی ہونی ہے شادی 27 رجب نو اللہ بلا کے آ دے تیرے جگر دا ٹکڑا پیا دینا پہلے علی دا رقبہ ویکھواں شاباش بے شاباش مہربانی سی مہربانی سلامت رہو حیدری مہربانی سی جناب امیر المومنین بادشاہ پاک سردار دی پہلی شادی جناب سیدہ صلوات اللہ علیہا صلی اللہ محمد و آل محمد و اجل فرجہم بی پاک نہ لوئی ترے جمادی و ثانی پاک بی بی اصل ملکیت آلے پاسے تر گئے اینا لفظاں دی قدر کیتی کرو گے اصل ملکیت اتھے ہی انہاں دی اتھے ہی انہاں دی اصل ملکیت آلے پاسے تر گئے اور حکم دے کے گئے وصیت کر کے گئے بھئی میرے بعد تساں شادی ضرور کرنا مولا امیر نو حکم دے کے بابا جائے شادی کرنا اے ایتھے بیٹھن مولا علی بادشاہ ایتھے بیٹھن ترے بھرا میں پہلے دس چکا ہوں بھئی علی بادشاہ زہری چھوٹن لیکن تریاں دا چہرہ دیکھا ترے ہی اٹھے ہاتھ جوڑ کے دن سردار بھائی حکم کرو جناب علی پیا دن طالب جعفر عقیل میں کرنا چاہنا شادی حکم ہے پاک بی بی دا میں کرنی ہے شادی تے مینوں گھر دسو مینوں بادشاہ دسو
ਮੈਨੂੰ ਰਿਸ਼ਤਾ ਦੱਸੋ, ਲੋਕ ਐਸੇ ਹੋਵੇਨ, ਵਫਾਦਾਰ ਹੋਵੇਨ। ਮਜ਼ਰ ਭਾਈ ਮਿਹਨਤ ਤਾਂ ਮੈਂ ਕਰਨੀ ਹੈ, ਅਜਰ ਹੀ ਨਾ ਲੈਣ। ਹੈਦਾਰੀ ਵਫਾਦਾਰ ਹੋਵੇਨ, ਬਹਾਦਰ ਹੋਵੇਨ, ਦੁਆਂ ਹੱਥਾਂ ਨਾਲ ਤਲਵਾਰ ਚਲਾ ਸਕਦੇ ਹੋਵੇਨ, ਮੈਦਾਨ ਨਾ ਛੋੜੇ। ਕੋਈ ਘਰ ਦੱਸੋ, ਜਨਾਬ ਤਾਲਿਬ ਚੁੱਪ, ਜਨਾਬ ਜਾਫਰ ਚੁੱਪ, ਦਰਮਿਆਨ ਤਿੰਨ ਚ ਜਨਾਬ ਅਕੀਲ, ਦੁਆਂ ਫਿਰਾਵਾਂ ਡਿੱਠੇ। ਸਰਦਾਰ ਭਾਈ ਇਹ ਗੱਲ ਅਕੀਲ ਤੋਂ ਪੁੱਛੋ। ਹਾਏ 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 ਹਾਏ, ਤੁਹਾਡੀ ਸਮਝ ਨੂੰ ਸਲਾਮ ਹੈ ਭਾਈ, ਤੁਹਾਡੀ ਸਮਝ ਨੂੰ ਸਲਾਮ ਹੈ। ਇਹ ਗੱਲ ਅਕੀਲ ਤੋਂ ਪੁੱਛੋ। ਹੁਸੈਨਾਬਾਦ ਵਾਲੇ ਇੱਥੇ ਸਵਾਲ ਦਰਪੇਸ਼ ਹੈ ਭਾਈ, ਮੌਲਾ ਅਮੀਰ ਅਲ ਮੋਮਿਨੀਨ ਬਾਦਸ਼ਾਹ ਇਮਾਮ ਹਨ, ਜਨਾਬ ਅਕੀਲ ਇਮਾਮ ਨਹੀਂ। ਲੇਕਿਨ ਅਲੀ ਬਾਦਸ਼ਾਹ ਅਕੀਲ ਨੂੰ ਕਿਉਂ ਆਖਦੇ ਨੇ? ਜੋ ਤੂੰ ਰਿਸ਼ਤਾ ਤਲਾਸ਼ ਕਰ, ਇਮਾਮ ਹਨ ਅਕੀਲ ਇਮਾਮ ਨਹੀਂ। ਮੋੜੀ ਮੌਲਾ ਦਾ ਰਿਸ਼ਤਾ ਤੂੰ ਤਲਾਸ਼ ਕਰ, ਤਾਰੀਖ ਉਠਾ ਕੇ ਵੇਖ, ਤਾਰੀਖ ਪੜ੍ਹ ਕੇ ਵੇਖ। ਅਕੀਲ ਉਹ ਸ਼ਖਸੀਅਤ ਨੂੰ ਆਖਦੇ ਨੇ ਜਿਹੜਾ 18,000 ਆਲਮ ਹੈ ਜਾਣ ਦੋ ਵੇ, ਇਹਨਾਂ ਚੋਂ ਹਲਾਲੀ ਕਿਤਨੇ ਨੇ, ਇਹਨਾਂ ਚੋਂ ਹਰਾਮ ਨੇ। ਸਭ ਬੋਲੋ ਹੈਦਰੀ। ਮਿਹਰਬਾਨੀ ਸਹੀ, ਮਿਹਰਬਾਨੀ ਸਹੀ, ਮਿਹਰਬਾਨੀ ਸਹੀ। ਜਨਾਬੇ ਅਕੀਲ ਉੱਠੇ, ਹੱਥ ਜੋੜ, ਹੱਥ ਜੋੜ ਕੇ ਸਰ ਝੁਕਾ ਕੇ ਪੈ ਦੇਣ। ਸਰਦਾਰ ਭਾਈ ਅਗਰ ਆਖੋ ਤਾਂ ਇੱਕ ਬਾਦਸ਼ਾਹ ਹੈ, ਉਸਦਾ ਨਾਂ ਹਜ਼ਾਮ ਹੈ, 37 ਰਿਆਸਤ ਰੱਖਦਾ ਹੈ, 37 ਰਿਆਸਤ ਰੱਖਦਾ ਹੈ, ਉਸਦੀ ਬੇਟੀ ਹੈ, ਹਮ ਨਾਮ ਸੈਯਦਾ ਹੈ। ਕਿਰਦਾਰ 'ਚ ਬੁਲੰਦ ਹੈ, ਇੱਜ਼ਤ 'ਚ ਬੁਲੰਦ ਹੈ, ਸ਼ਾਨ 'ਚ ਬੁਲੰਦ ਹੈ, ਇਬਾਦਤ 'ਚ ਬੁਲੰਦ ਹੈ, ਵਫਾ 'ਚ ਹੀ ਬੁਲੰਦ ਹੈ। ਅਗਰ ਆਖੋ ਤਾਂ ਮੈਂ ਰਿਸ਼ਤਾ ਮੰਗਾਂ। ਕਿਆ ਬਾਤ ਹੈ, ਕਿਆ ਬਾਤ ਹੈ, ਮਿਹਰਬਾਨੀ ਸਾਈਂ ਭਈਆ। ਆਖੋ ਤਾਂ ਮੈਂ ਖਾਸਤਗਾਰੀ ਕਰਾਂ, ਖਾਸਤਗਾਰੀ ਦਾ ਮਨ ਹੈ ਰਿਸ਼ਤਾ ਮੰਗਣਾ। ਜਨਾਬ ਅਮੀਰ ਅਲ ਮੋਮਿਨੀਨ ਬਾਦਸ਼ਾਹ ਫਰਮਾਨ, ਮੈਂ ਹੁਕਮ ਨੇ ਦਿੱਤਾ ਹੈ, ਹਰ ਸ਼ੈ ਦਾ ਮਾਲਕ ਤੂੰ ਹੈ, ਫੈਸਲਾ ਤੇਰੇ ਉੱਤੇ, ਲੱਗੇ ਜਾਓ। ਅਗਰ ਉਹ ਬਾਦਸ਼ਾਹ ਪਸੰਦ ਹੈ ਤਾਂ ਰਿਸ਼ਤਾ ਕਰ ਦਿਓ। 8 ਕਦਮ ਚਾਹੇ ਜਨਾਬ ਅਕੀਲ, ਬੰਦਾ ਜ਼ਿਕਰ 'ਚ ਬੈਠੇ, ਅਜ਼ੀਮ ਬਾਰਗਾਹ 'ਚ ਬਹਿ ਕੇ ਦੁਆ ਨਾ ਕਰ ਸਕਿਆ, ਦੁੱਖੋ ਸੀ ਜਿਤਨਾ ਸਫ਼ਰ ਕਰੇ ਸਾਂ, 8 ਕਦਮਾਂ 'ਤੇ ਗਏ ਤਾਂ ਜਨਾਬ ਅਲੀ ਕੁਰਸੀ ਛੋੜੀ, ਹੱਥ ਦਾ ਇਸ਼ਾਰਾ ਕਰਕੇ ਦੇਣ, ਅਕੀਲ ਭਾਈ ਰਿਸ਼ਤਾ ਤੇਰੀ ਮਰਜ਼ੀ ਦਾ, ਲੇਕਿਨ ਇੱਕ ਮੇਰੀ ਸ਼ਰਤ ਹੈ, ਐਸੀ ਮਸਤੂਰ ਮੇਰੇ ਘਰ ਆਵੇ ਜਿਹਦੀ ਝੋਲੀ 'ਚ ਅੱਲਾ ਮੈਨੂੰ ਪੁੱਤਰ ਦੇਵੇ, ਨਾ ਮੈਦਾਨ ਛੋੜੇ, ਨਾ ਕਹਿਣ ਨੂੰ ਛੋੜਨ ਦੇਵੇ। ਜੀਓ ਪਏ, ਪਹੁੰਚ ਗਏ, ਪਹੁੰਚ ਗਏ ਸਾਈਂ, ਜਨਾਬ ਅਕੀਲ ਪਹੁੰਚ ਗਏ ਹਜ਼ਾਮ ਦੇ ਦਰਵਾਜ਼ੇ 'ਤੇ। ਹਜ਼ਾਮ ਮੈਂ ਪਹਿਲਾਂ ਕਿਹਾ 37 ਰਿਆਸਤ, ਪਾਕਿਸਤਾਨ ਇੱਕ ਰਿਆਸਤ ਹੈ, ਈਰਾਨ ਇੱਕ ਰਿਆਸਤ ਹੈ, ਹਜ਼ਾਮ 37 ਰਿਆਸਤ ਦਾ ਬਾਦਸ਼ਾਹ ਹੈ। ਮੈਂ ਇਤਨਾ ਹੀ ਆਸਾਨ ਕਰਕੇ ਸਮਝਾ ਸਕਦਾ ਨਾ, ਮੇਰੀ ਡਿਊਟੀ ਭਾਈ ਜੀ, ਭਾਈ ਜਾਨ, ਭਾਈ ਮੁਜੈਨ, ਮੇਰੀ ਡਿਊਟੀ ਹੈ, ਮੈਂ ਉਸ ਡਿਊਟੀ ਨੂੰ ਸ਼ਾਮਿਲ ਕਰਕੇ ਕੋਸ਼ਿਸ਼ ਕਰੇ ਨਾ। ਇਹ ਬੂਏ ਅੰਦਰੋਂ ਬਾਦਸ਼ਾਹ ਹੈ 37 ਰਿਆਸਤ ਦਾ, ਬਾਹਰੋਂ ਬਾਦਸ਼ਾਹ ਕਹਿਣਾ ਅੱਧ ਹੈ। ਨਕਲ ਬਾਬ ਕੀਤਾ, ਅੰਦਰੋਂ 37 ਰਿਆਸਤ ਦਾ ਬਾਦਸ਼ਾਹ ਆਇਆ ਅਤੇ ਅੰਦਰੋਂ ਆ ਕੇ ਆਦਾ ਕੌਣ, ਇਸ ਕੌਣ ਦਾ ਲਫ਼ਜ਼ ਮੁਕਾਏ, ਬਾਹਰੋਂ ਬੁਰਦ ਬਾਰੀ ਨਾਲ ਆ ਦੇਣ, ਕਾਬੇ ਦਾ ਚਾਬੀ ਬਰਦਾਰ। ਹਾਏ ਹਾਏ
ਮਿਹਰਬਾਨੀ ਸਰ, ਮਿਹਰਬਾਨੀ ਸਰ, ਮਿਹਰਬਾਨੀ ਸਰ। ਜ਼ਿਕਰ ਸੁਣਨ ਦੇ ਆਦੀ ਲੋਗੋ, ਤਾਕਰ ਨਹੀਂ ਜ਼ਿਕਰ ਪਸੰਦ ਲੋਗੋ, ਦਿਲ ਮੁਤਮੈਨ ਹੈ, ਲੁਤਫ ਬੜਾ ਆਉਂਦਾ ਤੁਹਾਡੇ ਪੜ੍ਹਨ, ਤੁਹਾਡੀ ਇਬਾਦਤ ਵੇਖ ਕੇ ਸਾਰਾ ਦਿਨ ਬੰਦੇ ਨੂੰ ਸਕੂਨ ਰਹਿੰਦਾ। ਦਿੱਲੀ ਇਬਾਦਤ ਕਰੇ ਸੋ, ਇਹ ਬਾਦਸ਼ਾਹ ਅੰਦਰੋਂ ਖਲੋ ਕੇ ਮੁੜ ਪੁੱਛਿਆ, ਕੌਣ? ਬਾਹਰੋਂ ਆਦਨ ਹਾਸ਼ਮੀ। ਇਸ ਫਿਰ ਅੰਦਰੋਂ ਪੁੱਛਿਆ, ਕੌਣ? ਪਤਾ ਨਹੀਂ ਸਾਡੇ ਪਹਿਲੇ ਇਮਾਮ ਦਾ ਕਿਤਨਾ ਤਾਰਫ ਹੈ, ਜੋ ਅਲੀ ਦਾ ਵੱਡਾ ਭਾਈ ਪਿਆ ਦਾ, ਅਲੀ ਦਾ ਵੱਡਾ ਭਰਾ। ਹਾਏ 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 ਹਾਏ, ਤੈਨੂੰ ਇਹਨਾਂ ਗੱਲਾਂ 'ਤੇ ਬੋਲਣਾ ਚਾਹੀਦਾ। ਦਰਵਾਜ਼ਾ ਖੁੱਲਿਆ, 37 ਰਿਆਸਤ ਦੇ ਬਾਦਸ਼ਾਹ ਦੀ ਪਹਿਚਾਨੀ ਜਨਾਬ ਅਕੀਲ ਦੇ ਕਦਮ, ਕਦਮਾਂ 'ਤੇ ਪਹਿਚਾਨੀ ਮਾਰ ਕੇ ਦੇ, ਏਡਾ ਵੱਡਾ ਸਰਦਾਰ ਅਤੇ ਮੇਰੇ ਦਰਵਾਜ਼ੇ 'ਤੇ। ਬਾਦਸ਼ਾਹ ਦਿਨ ਗਰਜ਼ ਵਾਲੇ ਆਉਂਦੇ, ਮੈਨੂੰ ਗਰਜ਼ ਹੈ, ਮੈਂ ਤਾਂ ਆਇਆ, ਇੱਥੇ ਬਹੁ ਬਹਿ ਗਿਆ। ਤੇਰੀ ਬੇਟੀ ਹੈ, ਹਮ ਨਾਮ ਹੈ ਸੈਯਦ ਆਏ, ਇੱਜ਼ਤ ਕਿਰਦਾਰ ਵਿੱਚ ਬੁਲੰਦੇ, ਅਤੇ ਮੈਂ ਖਾਸ ਗਰੀਬ ਵਾਸਤੇ ਆਇਆ, ਰਿਸ਼ਤਾ ਤਲਾਸ਼ ਕਰਨਾ, ਮੰਗਣਾ। ਉੱਠਿਆ ਹੈ ਬਾਦਸ਼ਾਹ ਹਜ਼ਾਮ, ਹੱਥ ਜੋੜ ਕੇ ਦੇ, ਤੁਸੀਂ ਤਾਂ ਚਾਰ ਭਾਈ ਹੋ, ਤਾਲਿਬ, ਜਾਫਰ, ਤੂੰ ਅਕੀਲ, ਅਤੇ ਤੁਹਾਡਾ ਭਾਈ ਅਲੀ। ਇਹ ਮੇਰੀ ਬੇਟੀ ਦਾ ਰਿਸ਼ਤਾ ਲੈਣਾ ਕਹਿੰਦੇ ਵਾਸਤੇ? ਜਨਾਬ ਅਕੀਲ ਪੈਦਾ ਉਸ ਵਾਸਤੇ ਲੈਣਾ ਜਿਹੜਾ ਆਪ ਹੀ ਮਾਮ ਹੈ, ਜਿਹਦੇ ਯਾਰਾਂ ਪੋਤਰ ਵੀ। ਮਿਹਰਬਾਨੀ ਭਾਈ ਜੀ, ਬਹੁਤ ਮਿਹਰਬਾਨੀ। ਅੱਲਾ ਮਾਰ ਮੁਹੰਮਦ ਅਲੀ ਦੀ ਜ਼ਿੰਦਗੀ ਕਰੀ, ਹੈਦਰੀ, ਬਹੁਤ ਬੜੀ ਮਿਹਰਬਾਨੀ ਸਰ, ਬੜੀ ਮਿਹਰਬਾਨੀ। ਅਲੀ ਵਾਸਤੇ? ਜੀ ਜੀ, ਅਲੀ ਵਾਸਤੇ। ਆਦੇ ਮੈਂ ਖੁਸ਼ਕਿਸਮਤ ਹਾਂ ਜੀ, ਮੇਰਾ ਰਿਸ਼ਤਾ ਅਰਸ਼ ਦੇ ਵਸਤਿਆਂ ਨਾਲ ਪਿਆ। ਹਾਂ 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 ਹਾਂ, ਅਰਸ਼ ਦੇ ਵਸਤਿਆਂ ਨਾਲ ਮੇਰਾ ਰਿਸ਼ਤਾ ਪਿਆ ਹੋਣਾ। ਲੇਕਿਨ ਅਗਰ ਆਖੋ ਸ਼ਰੀਅਤ 'ਚ ਮਨਾ ਕੋਈ ਨਹੀਂ, ਅਗਰ ਆਖੋ ਤਾਂ ਮੈਂ ਇਹੋ ਗੱਲ ਆਪਣੀ ਧੀ ਤੋਂ ਪੁੱਛਾਂ ਵਾਂ, ਜਨਾਬ ਅਕੀਲ ਆਦਨ ਮਮਾਨੀਅਤ ਕੋਈ ਨਹੀਂ, ਜਾਓ। ਸਫ਼ਰ ਕੀਤਾ, ਅੰਦਰ ਆਇਆ, ਆਵੇ ਤਾਂ ਵਜ਼ੂ ਕਰਕੇ ਮੁਸੱਲਾ ਵਿਛਾ ਕੇ 2 ਰਕਾ ਨਮਾਜ਼ ਪਈ ਪੜ੍ਹਦੇ। ਆ ਜਿਹੜੇ ਬੰਦੇ ਇਹਨੂੰ ਜ਼ਿਕਰ ਸੁਣਦੇ ਹੋ, ਕੁਰਾਨ ਸਮਝ ਕੇ ਇਬਾਦਤ ਕਰ ਰਹੇ ਹਾਂ, ਇਹ ਕੋਲੂ ਮੁਸੱਲੇ ਦੇ ਬਾਬਾ ਬੈਠਾ, ਅਤੇ ਬਾਬਾ ਕੋਲੂ ਬਹਿ ਕੇ ਆ ਰਿਹਾ, ਬੇਟਾ ਜੀ, ਬੇਟਾ ਜੀ, ਬਾਬਾ ਇਹ ਪਤਾ ਚੱਲਿਆ ਬੈਰ ਮਹਿਮਾਨ ਕੌਣ ਹੈ? ਸਰ ਚਾਹ ਕੇ ਪਈਆ ਦੀ, ਤੁਹਾਨੂੰ ਅੱਜ ਪਤਾ ਚੱਲਿਆ ਹੈ? ਤੁਹਾਡੀ ਸਮਝ ਨੂੰ ਸਲਾਮ। ਕਿਉਂ ਬੇਟਾ? ਅਦਨ ਇਹ ਮੇਰੇ ਗੱਲ 'ਚ ਹਾਰ ਵੇਖ, ਇਹ ਹਸਨ ਅਤੇ ਹੁਸੈਨ ਦੀ ਦੁਖੀ ਮਾਂ ਪਵਾ ਗਈ, ਤੁਹਾਡੀ ਸਮਝ ਨੂੰ ਸਲਾਮ ਹੈ ਬਾਈ। ਬਿਸਮਿਲਾ ਕਰਾਂ ਮੈਂ, ਬਿਸਮਿਲਾ ਕਰਾਂ, ਇਹਨੇ ਹੱਕ ਆਈ, ਅਦਬ ਸੁਣ ਕੇ ਰੋਣ ਵਾਲੇ, ਇਹਨੇ ਹੱਕ ਆਈ। ਇਹ ਹਸਨ ਹੁਸੈਨ ਦੀ ਦੁਖੀ ਮਾਂ ਇਹ ਮੈਨੂੰ ਪਵਾ ਗਈ, ਮੈਂ ਉਸ ਘਰ ਦੀ ਅਮਾਨਤ ਬਣ ਚੁੱਕੀ ਹਾਂ। ਉਹਨਾਂ ਨੂੰ ਆਖੋ ਜੋ ਅਲੀ ਬਾਦਸ਼ਾਹ ਦੀ ਬਰਾਤ ਲੈ ਆਵੇਨ, ਆਪਣੀ ਅਮਾਨਤ ਇਸ ਘਰ ਵਿੱਚੋਂ ਤਤਹੀਰ ਦੇ ਕੋਰਟ 'ਤੇ ਲੈ ਜਾ। ਬਰਾਤ ਆ ਗਈ, ਬਹੁਤ ਬੜੀ ਸੋਹਣੀ ਬਾਤ ਹੈ ਬੀਬੀ ਆਦਨ, ਜਦਣ ਵੀ ਬਾਬਾ ਮੈਂ ਉਸ ਵੇੜੇ ਕਦਮ ਰੱਖਦੀ ਹਾਂ, ਭਾਵੇਂ ਸਨ ਛੋਟਾ ਸੁਸੈਨ, ਉੱਠ ਕੇ ਮੇਰਾ ਇਸਤਕਬਾਲ।
ਵਫਾ। ਮੈਂ ਬਾਬਾ ਇਹਨਾਂ ਗੱਲਾਂ 'ਤੇ ਪਹੁੰਚਣਾ ਚਾਹੁੰਦਾ ਅਤੇ ਬਾਬਾ ਅੱਜ ਸਾਰਾ ਦਿਨ ਮੈਨੂੰ ਦੁਆ ਕਰ ਸੇ, ਜਿਹੜੀ 70 ਮੈਂ ਸ਼ੁਰੂ ਕੀਤੀ ਕਹਿਲਾਂ, ਹਰ ਬੰਦਾ ਪਹੁੰਚ ਗਿਆ। ਮੈਂ ਪੜ੍ਹਨਾ ਕਿ ਹੁਕਮ ਭਾਈਆਂ ਦਾ ਜਿਹੜਾ ਪੂਰਾ ਕਰਨ ਲੱਗਾ। ਬਰਾਤ ਆਈ, ਮੌਲਾ ਅਮੀਰ ਦਾ ਅਕਦ ਹੋਇਆ, ਡੋਲੀ ਤਿਆਰ ਹੋਈ। ਤੁਸੀਂ ਸਾਰੇ ਜਾਣਦੇ ਹੋ ਬਈ ਅੱਗੇ ਡੋਲੀਆਂ ਚਵਿੰਦੀਆਂ ਨੇ, ਕਨੀਜ਼ਾਂ ਚਾਵੇ ਨਾਲ, ਨੌਕਰ ਚਾਵੇ ਨਾਲ ਚਾ ਕੇ ਸਾਹਵਰੇ ਘਰ ਪਹੁੰਚਾ ਕੇ। ਡੋਲੀ ਬਾਹਣ ਤੋਂ ਪਹਿਲੇ ਸਾਰੇ ਸ਼ਰੀਫ ਪਿਓ ਧੀਆਂ ਨੂੰ ਵਸੀਅਤ ਕਰਦੇ। ਇਹ ਦਰਵਾਜ਼ੇ 'ਤੇ ਆਈ, ਪਿੱਛੋਂ ਹਜ਼ਾਮ ਆਇਆ, ਦੂਏ ਹੱਥ ਸਰ 'ਤੇ ਰੱਖ ਕੇ ਪਿਆਦਾ, ਜਿਸ ਘਰ ਵਹਿੰਦੀ ਪਈ ਹੈ ਨਾ, ਕਹਿ ਦੇ ਕਦਮ 'ਤੇ ਕਦਮ ਨਾ ਰੱਖੇ। ਮੈਂ ਨੌਕਰ ਹਾਂ ਸਹੀ, ਮੈਂ ਨੌਕਰ ਹਾਂ ਸਹੀ, ਕਹਿ ਦੇ ਕਦਮ 'ਤੇ ਕਦਮ ਤੇਰਾ ਨਾ ਆਵੇ। ਬਹੁਤ ਵੱਡੀਆਂ ਇੱਜ਼ਤਾਂ ਦਾ ਮਾਲਿਕ ਵੇੜਾ ਹੈ, ਬੜੇ ਵੱਡੇ ਇੱਜ਼ਤਦਾਰ ਹਨ, ਮਿਹਰਬਾਨੀ ਕਰੇ, ਕਹਿ ਦੇ ਕਦਮ 'ਤੇ ਕਦਮ ਨਾ ਰੱਖੇ। ਸਰ ਝੁਕਾ ਕਰੀਏ, ਬਾਬਾ ਮੇਰੀ ਵਫਾ ਤਾਰੀਖ 'ਚ ਲਿਖੀ ਹੋਈ ਸੀ, ਮੈਂ ਵਾਅਦਾ ਕਰਦੀ ਹਾਂ। ਪਿਓ ਵਸੀਅਤ ਕੀਤੀ, ਦੀ ਡੋਲੀ 'ਚ ਬਹਿ ਗਈ, ਕਨੀਜ਼ਾਂ ਡੋਲੀ 'ਚ ਆਈ। ਅਜਣ ਤਤਹੀਰ, ਜਿਹੜੇ ਬੰਦੇ ਜ਼ਿਕਰੇ ਤਵੱਜੋ 'ਚ ਬੈਠਣ ਉਹਨਾਂ ਦੀ ਤਾਂ ਹਾਂਜ ਆਪੇ ਲੁੜ ਪੋ ਸੀ। ਅਜਣ ਤਤਹੀਰ ਦਾ ਕੋਟ ਦੂਰ ਆਈ, ਕਨੀਜ਼ਾਂ ਡਿੱਠੇ ਤਾਂ ਬਾਦਸ਼ਾਹ ਦੀ ਧੀ ਇਤਨੀ ਰੁੰਨੀ, ਅਰੂਸੀ ਕੱਪੜੇ ਪੁੱਸ ਗਏ, ਕਨੀਜ਼ਾਂ ਅੱਗਾਂ ਵੱਧ ਕਹਿਦੀਆਂ, ਜਿਹਦੂ ਆਉਂਦੀ ਪਈ ਹੈ ਉਹੀ ਬਸੰਤ ਰਿਆਸਤ ਦਾ ਬਾਦਸ਼ਾਹ ਹੈ, ਜਿਹਦੇ ਵਹਿੰਦੀ ਪਈ ਹੈ ਉਹ ਕੈਨਾਤ ਦੇ ਬਾਦਸ਼ਾਹ ਹੈ। ਅਤੇ ਰੋਂਦੀ ਕਿਉਂ ਹੈ? ਆਦੀ ਡੋਲੀ ਰੱਖੋ, ਕਿਹਾ ਆਦੀ ਜਿਹੜਾ ਸਾਹਮਣੇ ਦਰਵਾਜ਼ਾ ਹੈ ਨਾ, ਮੈਂ ਉੱਥੇ ਕਦਮ ਨਹੀਂ ਰੱਖਣਾ। ਮਰਹਬਾ ਮਰਹਬਾ ਮਰਹਬਾ, ਬਿਸਮਿਲਾ ਕਰਾਂ, ਮੈਂ ਬਿਸਮਿਲਾ ਕਰਾਂ, ਮੈਂ ਬਿਸਮਿਲਾ ਕਰਾਂ, ਜੇ ਸੋਹਣੇ ਤਿਆਰ ਹੋ, ਮੈਂ ਆਪਣੀ ਪਹਿਚਾਨੀ ਵੰਜ ਰੱਖਸਾਂ। ਡੋਲੀ ਤੂੰ ਲਹਿ ਪਈ, ਤੁਰ ਪਈ ਜਨਾਬ ਸੈਯਦਾ ਦੇ ਪਾਕ ਦਰਵਾਜ਼ੇ 'ਤੇ, ਵੰਜ ਕੇ ਰੱਖੀ ਪਹਿਚਾਨੀ, ਅਤੇ ਪਹਿਚਾਨੀ ਚਾ ਕੇ ਵਿਹੜੇ ਤਦੀਰ ਕਰਕੇ ਆਦੀਏ, ਮੈਂ ਬਰਾਬਰੀ ਕਰਨ ਨਹੀਂ ਆਈ, ਮੈਂ ਕਨੀਜ਼ੀ ਵਾਸਤੇ ਆਈ ਹਾਂ, ਮੈਂ ਬਰਾਬਰੀ ਕਰਨ ਨਹੀਂ ਆਈ, ਮੈਂ ਕਨੀਜ਼ੀ ਵਾਸਤੇ ਆਈ ਹਾਂ। ਤੁਰ ਪਈ, ਅਰੂਸੀ ਕਮਰੇ 'ਚ ਬਹਿ ਗਈ, ਦੀਗਰ ਹੋਈਏ ਇਸੇ ਕਮਰੇ ਦੇ ਸਾਹਮਣੇ, ਉਸ ਦਾ ਗੁਜ਼ਰ ਹੋਇਆ ਜੈ ਸਈਦਾਂ ਨੂੰ ਵਸਦਾ ਹੀ ਬਿਠਾ ਹੈ, ਸਈਦਾਂ ਨੂੰ ਉਜੜਦਾ ਹੀ ਬਿਠਾ ਸੀ। ਜਿਵੇਂ ਅਰੂਸੀ ਕਮਰੇ 'ਚ ਬੈਠੀ ਗਈ, ਉੱਥੋਂ ਸੱਡ ਮਾਰੇ ਸੀ, ਮਲਕਾ ਜ਼ੰਜਬਾਰ ਮੇਰੀ ਗੱਲ ਤਾਂ ਸੁਣ, ਮੁੜ ਪਈ ਅੱਜਣ ਪਲੰਘ ਦੇ ਕਰੀਬ, ਮਲਕਾ ਜ਼ੰਜਬਾਰ ਨਹੀਂ ਆਈ, ਹਜ਼ਾਮ ਬਾਦਸ਼ਾਹ ਦੀ ਧੀ ਪਲੰਘ ਛੋੜਿਆ। ਦੋ ਕਦਮ ਅੱਗਾਂ ਚਾਹ ਕਰੀਏ ਤਾਂ ਉੱਠੀਆਂ, ਸੈਯਦ ਆਈ ਤਾਂ ਤੈਨੂੰ ਭੈਣ ਸਡੇਂਦੀ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਅਦਬ ਵਾਲੇ ਲੋਗੋ, ਅਦਬ ਦੀ ਕਦਰ ਕਰਦੇ ਹੋ ਤੁਸੀਂ, ਨੌਕਰ ਹਾਂ ਬਾਬਾ ਨੌਕਰ ਹਾਂ, ਜਨਾਬ ਸੈਯਦਾ ਪਾਕ ਵੀ ਤਾਂ ਤੈਨੂੰ ਭੈਣ ਸਡੇਂਦੀ ਆਈ ਨਾ, ਇਸ ਵਾਸਤੇ ਮੈਂ ਉੱਠੀ ਕੇ ਇਸਤਕਬਾਲ ਕੀਤਾ। ਨਾਲੇ ਇੱਕ ਤੇਰੇ ਉੱਤੇ ਸਵਾਲ ਕਰਨਾ, ਭਾਈ ਅਜ਼ਹਰ ਅਬਾਸ, ਭਾਈ ਮੁਸਤਫਾ, ਜਿਤਨੇ ਮੇਰੇ ਫਿਰਾ, ਭਾਈ ਮੁਜਾਹਿਦ, ਅਮਜਦ, ਜਿਤਨੇ ਬੈਠੇ ਹੋ, ਸੈਯਦ ਬੈਠੇ ਨੇ ਤਾਂ ਭਾਵੇਂ ਉਮਤੀ,
ਜੇ ਮੇਰੀ ਗੱਲ ਪਹੁੰਚ ਗਈ ਅਗਲੇ ਸਾਲ ਇਸ ਬਾਰਗਾਹ ਅਜ਼ੀਮ ਵਿੱਚ ਕੋਈ ਜ਼ਾਕਿਰ ਮੌਲਾ ਗਾਜ਼ੀ ਪੜਸੀ ਤੇ ਬੇਸਾਖਤਾ ਤੇਰੀ ਹੰਜ ਲੱਗੀ ਆਸੀ ਸੱਤਰ ਸਮਝੇ ਸੱਤਰ ਸਮਝੇ ਸਾਡ ਕੇ ਆਦੀ ਹੈ ਜਿਸ ਬਾਦਸ਼ਾਹ ਨਾਲ ਮੇਰੀ ਸ਼ਾਦੀ ਹੋਈ ਹੈ ਇਹਦੀ ਪਹਿਲੇ ਹੀ ਤਾਂ ਸ਼ਾਦੀ ਆਈ ਆਦੀ ਸ਼ਾਦੀ ਤਾਂ ਆਈ ਇਹਦਾ ਪੋਤਰ ਤਾਂ ਬਰਾਤ ਨਾਲ ਹਨ ਇਹਦੀਆਂ ਧੀਆਂ ਕੋਈ ਨਹੀਂ ਮਰਹਬਾ ਮੈਂ ਨੌਕਰ ਹਾਂ ਸਹੀ ਦੱਸ ਇਹਦੀਆਂ ਧੀਆਂ ਕੋਈ ਨਹੀਂ ਮਲਕੇ ਜ਼ੰਜੋਬਾਰ ਦੀਆਂ ਹੰਝੂ ਲੁੜੀਆਂ ਵੇਖਿਆ ਦੀ ਜੀ ਧੀਆਂ ਹਿਸ ਰਾਤ ਨਾਲ ਹੀ ਕੋਈ ਨਾ ਫਿਜ਼ਾ ਰੁਨੀ ਹੈ ਵੇਖ ਕੇ ਦੀ ਤੈਨੂੰ ਮਿਲਣ ਜ਼ਰੂਰ ਆਸਣ ਅਜਣ ਕਿਉਂ ਨਹੀਂ ਆਈਆਂ ਫਿਜ਼ਾ ਰੋਕ ਕੇ ਦੀ ਉੱਤੋਂ ਵੇਖ ਅਜਣ ਦੀ ਖੜੇ ਤੇ ਖੜੇ ਦੀ ਨੂੰ ਨਾਨੇ ਦੇ ਰੋਜ਼ ਤੇ ਨਹੀਂ ਮੈਂਦੀਆਂ ਰਾਤ ਢਲਸੀ ਭੈਣਾਂ ਦੇ ਇਕੱਠੇ ਜਿਲੇ ਚੰਨ ਡੋਬੇ ਸੀ ਆਲੀਆ ਤੇਰੇ ਮਿਲਣ ਵਾਸਤੇ ਬੰਦਾ ਜ਼ਿਕਰ ਚੇ ਉਹਦੀ ਕਿਵੇਂ ਹੈ ਅਦਲ ਤੇ ਨਾ ਨਿਕਲੇ ਭਾਈ ਬਿਸਮਿਲਾ ਕਰਨ ਮੈਂ ਨੌਕਰ ਹਾਂ ਸਹੀ ਮੈਂ ਕਰੋੜ ਵਾਰੀ ਆਖ ਦੇਵਾਂ ਜ਼ਰੂਰ ਤੈਨੂੰ ਮਿਲਣ ਆਸਣ ਢਲ ਗਈ ਰਾਤ ਡੁੱਬ ਗਿਆ ਚੰਗ ਅੰਧੇਰੀ ਛਾ ਗਈ ਭੈਣਾਂ ਨੂੰ ਨਾਲ ਲਈ ਅਸ ਤੁਰ ਪਈ ਜਿਵੇਂ ਹਜ਼ਾਮ ਦੀ ਧੀ ਆਂਦਾ ਡਿੱਠੇ ਪਲੰਗ ਛੁੱਟ ਗਿਆ ਅੱਠ ਕਦਮ ਬਣ ਕੇ ਹੱਥ ਜੋੜ ਕੇ ਦੀ ਕੀਤੀ ਮੈਂ ਜਸਾਰਾ ਤੇ ਆਵਾਂ ਮੈਂ ਤੋੜਾ ਤੁਸੀਂ ਤਸ਼ਰੀਫ ਲਾਇਓ ਪਲੰਗ ਤੇ ਬਹੁ ਬੀਬੀ ਅਰੀ ਨਹੀਂ ਤੂੰ ਪਲੰਗ ਤੇ ਬਹਿ ਅਸਾਂ ਅਲੀ ਦੀਆਂ ਧੀਆਂ ਮਿੱਟੀ ਤੇ ਬੰਨ ਲਿਆ ਭਾਈ ਉਸ ਬਾਜੀ ਅਸਾਂ ਹੀ ਅਜ਼ਾਦਾਰ ਹੈ ਅਸਾਂ ਹੀ ਫੂੜੀਆਂ ਵੀ ਛੇਨੇ ਹਾਂ ਲੇਕਿਨ ਅਗਰ ਆਪ ਰੋਪ ਵੀ ਇਹ ਮੁੜ ਪੜ ਨਹੀਂ ਸਕੀਂਦਾ ਆਪਣੇ ਉੱਤੇ ਕੰਟਰੋਲ ਕਰਕੇ ਨਾ ਇਹ ਲਫ਼ਜ਼ ਮੈਂ ਤੁਹਾਨੂੰ ਸੁਣਾ ਸਕਦਾ ਕੰਟਰੋਲ ਕਰਕੇ ਤੂੰ ਸੋਹਣਾ ਰੋਂਦਾ ਬੈਠਾ ਮੈਂ ਮੁਤਮੈਨ ਖੜਾ ਸ਼ਰੀਫ ਅਜ਼ਾਦਾਰਾਂ ਮਿੱਟੀ ਤੇ ਮਾਤਮ ਕਰਕੇ ਆਦੀਏ ਮੈਂ ਨੌਕਰ ਪਲੰਗ ਤੇ ਤੁਸੀਂ ਮਿੱਟੀ ਤੇ ਬੀਬੀ ਆਦੀ ਹੋਰ ਵਜ੍ਹਾ ਕਿਹੜੀ ਤੇਰੀ ਤਾਜ਼ਾ ਤਾਜ਼ਾ ਸ਼ਾਦੀ ਏ ਤੇ ਅਸਾਂ ਤਾਜ਼ਾ ਤਾਜ਼ਾ ਯਤੀਮ ਹੋਣਾ ਮਰਹਬਾ ਇਸ ਵਾਸਤੇ ਬਿਸਮਿਲਾ ਕਰਾਂ ਸੀ ਮੈਂ ਕਰੋੜ ਵਾਰੀ ਆਖ ਦਿਆਂ ਤੇਰੀ ਤਾਜ਼ਾ ਤਾਜ਼ਾ ਸ਼ਾਦੀ ਏ ਅਸਾਂ ਤਾਜ਼ਾ ਤਾਜ਼ਾ ਯਤੀਮ ਹੈ ਨਹੀਂ ਬੀਬੀ ਮੈਂ ਮਰ ਵੈਸਾਂ ਇੱਥੇ ਪਲੰਗ ਤੇ ਆਵੋ ਪਾਕ ਬੀਬੀ ਪਲੰਗ ਆਲੀਆ ਪਾਕ ਬੀਬੇ ਬੈਠੇ ਰਹਿਣ ਹਜ਼ਾਮ ਦੀ ਧੀ ਦੀ ਪਰੇਸ਼ਾਨੀ ਵੇਖਦੇ ਰਹਿਣ ਬੜੀ ਦੇਰ ਤੋਂ ਬਾਅਦ ਬੋਲ ਕਹਿ ਦੀਏ ਜਿਸ ਵੇਲੇ ਦੇ ਆਇਓ ਇਹ ਮੇਰੀ ਪਰੇਸ਼ਾਨੀ ਕਿਉਂ ਵੇਖਦੇ ਹੋ ਹਾਏ ਕਰੇ ਉੱਚੀ ਰੁਨੀਏ ਤੇ ਵੇਖ ਕੇ ਆਦੀਏ ਤੇਰੀ ਪਰੇਸ਼ਾਨੀ ਵਿੱਚ ਮੈਨੂੰ ਆਪਣਾ ਮੁਰਕਾ ਨਜ਼ਰ ਆ ਤੇਰੀ ਪਰੇਸ਼ਾਨੀ ਵਿੱਚ ਮੈਨੂੰ ਆਪਣਾ ਮਾਣ ਹਕਾਈ ਅਜ਼ਾਦਾਰ ਜੀ ਮੈਂ ਕਰੋੜ ਵਾਰੀ ਆਖ ਦੇਣਾ ਮੈਂ ਨੌਕਰ ਹਾਂ ਤੇਰੀ ਪਰੇਸ਼ਾਨੀ ਵਿੱਚ ਮੈਨੂੰ ਆਪਣਾ ਬੁਰਕਾ ਆਪਣਾ ਮਾਣ ਨਜ਼ਰ ਆਉਂਦਾ ਗੁਜ਼ਰ ਜੀ ਮੈਂ ਕਰੋੜ ਵਾਰੀ ਯਾਦਾਂ ਬੀਬੀ ਆਦਨ ਤਾਂ ਤੇਰੀ ਪਰੇਸ਼ਾਨੀ ਦਿੱਤੀਏ ਜੋ ਤੇਰੀ ਪਰੇਸ਼ਾਨੀ ਵਿੱਚ ਮੈਨੂੰ ਆਪਣਾ ਬੁਰਕਾ ਮੈਨੂੰ ਮਾਣ
ਮੈਂ ਜਾਣਦੀ ਹਾਂ ਤੂੰ ਨਹੀਂ, ਮੈਂ ਜਾਣਦੀ ਹਾਂ। ਗੁਜ਼ਰ ਗਈਆਂ ਰੁੱਤੀ, ਗੁਜ਼ਰ ਗਏ ਮੌਸਮ, ਚਾਰ ਸ਼ਬਾਨ ਨੂੰ ਵਫਾ ਦਾ ਖਾਲਿਕ ਪਾਕ ਵਿਹੜੇ 'ਚ ਜ਼ਹੂਰ ਫਰਮਾਇਆ। ਗਾਜ਼ੀ ਬਾਦਸ਼ਾਹ ਆਏ ਸਭ ਤੋਂ ਪਹਿਲੇ, ਅਲੀ ਬਾਦਸ਼ਾਹ ਦੀ ਵੱਡੀ ਧੀ 'ਚ ਆਇਆ। ਇਹ ਲਾਈਵ ਜ਼ਿਕਰ ਪਾਕ ਜਾਰੀ ਹੈ। ਮੈਨੂੰ ਬਨਾਵਟ ਦਾ 15 ਸਾਲਾਂ ਹੀ ਸ਼ੌਕ ਬਣਿਆ ਨਹੀਂ, ਨਾ ਮੈਂ ਕੀਤੀ ਹੈ। ਕਿਉਂ ਜੋ ਉਸ ਬੰਦੇ ਦੀ ਨਸਲ 'ਤੇ ਲਾਨਤ ਹੈ ਜਿਹੜਾ ਬਾਦਸ਼ਾਹ ਹੁਸੈਨ ਦੇ ਜ਼ਿਕਰ ਹੀ ਬਨਾਵਟ ਕਰੇ, ਉਹਦੀਆਂ ਨਸਲਾਂ ਬਰਬਾਦ ਹੋਵੇ। ਇਸ ਤੋਂ ਵੱਡਾ ਜ਼ਿਕਰ ਸਾਡੇ ਕੋਲ ਤਾਂ ਹੈ ਹੀ ਕੋਈ ਨਾ ਜੀ। ਸਾਡੀ ਬਖਸ਼ਿਸ਼ ਇਸ ਤੋਂ ਵੱਡਾ ਸਮਾਨ ਕਿਆ ਹੈ। ਡਬ ਕਲਾਮ ਮੈਂ ਮੁਹਰਮ ਸ਼ੁਰੂ ਕੀਤਾ ਹੀ ਅਹਿਲੇ ਸੁਨਤ ਲੋਕਾਂ ਦੇ ਵਿੱਚ, 30 ਸਾਲ 3 ਮੁਸਲਸਲ ਮੈਂ ਪੜ੍ਹੇ, 3 ਮੁਹਰਮ 'ਚ ਮੈਂ ਗੱਲ ਕੀਤੀ ਗਈ। ਇਸ ਗੱਲ ਤੋਂ ਬਾਅਦ 8-10 ਡਬ ਕਲਾਮ ਦੇ ਡਬ ਇੱਜ਼ਤ ਵਾਲੇ ਬੰਦੇ ਹਨ ਜਿਹੜੇ ਸ਼ੀਆ ਹੋਇਆ। ਗੱਲ ਸਮਝ ਆ ਗਈ ਹੋਈ ਤਾਂ ਫਿਰ ਦੁਆ ਕਰਦਾ ਰਸ, ਇਹ ਇੰਜ ਚਾਈ ਖੜੀਏ ਅਤੇ ਝੁਕਦੀ ਝੁਕਦੀ ਗਾਜ਼ੀ ਦੀਆਂ ਅੱਖੀਂ ਚੁਮਕਿਆ ਦੀ ਅੰਮਾ ਪਈਆ ਦੀ ਅਯਾ ਸ਼ਰੀਫ ਕੰਡ ਸੁਣ ਮਰਹਬਾ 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 ਮਰਹਬਾ। ਮੈਂ ਨੌਕਰ ਹਾਂ ਸਹੀ, ਮੈਂ ਨੌਕਰ ਹਾਂ, ਮੈਂ ਨੌਕਰ ਹਾਂ ਸਹੀ। ਅੱਜ ਹੋ ਭਾਈ ਜਾਨ, ਇਹ ਪਹਿਲਾ ਪੈਗਾਮ, ਇਹ ਪਹਿਲਾ ਪੈਗਾਮ ਹੈ, ਇਹ ਪਹਿਲਾ ਪੈਗਾਮ। ਇਹ ਇੱਥੇ ਬਿਰਾ ਇਸ ਅੱਖੀ ਚੁੰਮਦੀ ਹੈ, ਰੁਖਸਾਰ ਚੁੰਮਦੀ ਹੈ। ਅਤੇ ਜਿਹੜਾ ਦੂਜਾ ਪੈਗਾਮ ਦਿੱਤਾ ਇਸ ਨਾ ਜਿਵੇਂ ਹਾਏ ਕੀਤੀ ਹੈ, ਇਸ ਉੱਚੀ ਹੋਵੇ ਝੁਕਦੀ ਗਈ ਅਤੇ ਆਦੀ ਗਾਜ਼ੀ ਜਿਹੜੇ ਮੈਂ ਤੈਨੂੰ ਪਵਾਇਆ ਨਾ ਚੋਲੇ, ਇਹ ਅੰਮਾ ਸੀਤਿਆਂ ਨਹੀਂ ਹੇ ਖਾਦ ਨਾ, ਅਤੇ ਅੰਮਾ ਪਈਆ ਦੀ ਆਈ ਆ ਚੋਲੇ ਨਾ ਸਮਝੇ ਭੈਣਾਂ ਦੇ ਬੁਰਕੇ ਸਮਝੇ, ਇਹ ਚੋਲੇ ਨਾ ਸਮਝੇ ਇਹ ਭੈਣਾਂ ਦੇ ਬੁਰਕੇ ਨਹੀਂ ਗਾਜ਼ੀ ਇਹਨਾਂ ਦੀ ਜ਼ਮਾਨਤ ਰਹੀ। ਏਡਾ ਸੋਹਣਾ ਹੱਕ ਅਦਾ ਕੀਤਾ ਨੇ, ਮੁੜ ਜਿਵੇਂ ਚਾਈ ਖੜੀ ਆਈ ਮਲਕਾ ਸੰਜੋਬਾਰ ਗੁਜ਼ਰੇ ਅਤੇ ਸਿੱਧੀ ਮਸਜਿਦ 'ਚ ਆਈ ਆਈ ਹੈ ਤਾਂ ਬਾਦਸ਼ਾਹ ਅਮੀਰ ਅਲ ਮੋਮਿਨੀਨ ਨਮਾਜ਼ ਨਮਾਜ਼ ਮੁਕਾਈ ਨੇ, ਕੰਡਲ ਪਾਸੋਂ ਖਲੋ ਕੇ ਦੀ ਯਾ ਅਲੀ ਮੁਬਾਰਕ ਹੋਈ ਪੁੱਤਰ ਦੁਨੀਆਂ 'ਤੇ ਆਏ। ਅਲੀ ਫਰਮੈਂਦੇ ਮਲਕਾ ਸੰਜੋਬਾਰ ਅੱਗੇ ਹੀ ਤਾਂ ਹਸਨ ਆਇਆ ਜੀ, ਹੁਸੈਨ ਆਇਆ ਜੀ, ਮੁਬਾਰਕ ਦੇਵਣ ਮਸਜਿਦ ਤਾਂ ਨਾ ਆਈ, ਅੱਜ ਮਸਜਿਦ ਕਿਉਂ? ਅੱਜ ਇਹ ਜਿਹੜਾ ਆਇਆ ਹੈ ਤਸਵੀਰ ਹੀ ਤੇਰੀ ਹੈ, ਤਾਕਤ ਹੀ ਤੇਰੀ ਰੱਖਦਾ ਹੈ। ਗੱਲ ਮੁੱਕੀ ਤੇ ਹੈਦਰ ਦੀਆਂ ਹੰਝੂ ਲੁੜ ਪਈਆਂ, ਰੁਣੇ ਤੇ ਰੋ ਕੇ ਆਦਾ ਤਾਕਤ ਰੱਖਦਾ ਹੈ ਲੜਨ ਕਹਿ ਨਹੀਂ ਦੇ, ਤਾਕਤ ਰੱਖਦਾ ਹੈ ਹੱਥ ਮਲੇਂਦਾ ਪਿਰਾਤ ਭੈਣ ਤੂੰ ਇਜਾਜ਼ਤ ਮੰਗਦਾ ਸਦਕੇ ਉਹ ਬੁਆ। ਇਹ ਜ਼ਿੰਦਗੀ, ਇਹ ਤਾਕਤ, ਇਹ ਸਾਹ ਇਹਨ ਈਸਾਈਆਂ ਦੇ, ਜਿਸ ਟਾਈਮ ਉਹਨਾਂ ਦਾ ਦਿਲ ਕਰੇ ਆਪਣੇ ਅਜ਼ਦਾਰ ਮਾਤਮੀ ਨੂੰ ਬੁਲਾ ਲਵੇ। ਮੈਂ ਕੋਸ਼ਿਸ਼ ਕਰਦਾ, ਮੈਨੂੰ ਨਹੀਂ ਪਤਾ ਹੋ ਸਕਦਾ ਮੇਰੀ ਆਖਰੀ ਹੋਵੇ। ਅਲ ਮਾਲ ਦੀ ਵਫਾ, ਅਲ ਮਾਲ ਦੀ ਗੁਰਬਤ, ਮੈਂ ਤੈਨੂੰ ਰੱਜ ਕੇ ਸੁਣਾ ਜਾਵਾਂ। ਸ਼ਰੀਫ ਅਜ਼ਦਾਰਾਂ ਚਾਹ ਕੇ ਆਦੀ ਅੰਮਾ ਖਿਡਾਈ ਸਹੀ ਆਪ ਪਲੇ ਸਹੀ ਆਪ, ਇਹ ਰਾਸੀ ਮੇਰੇ ਕੋਲ ਹਰ ਰੋਜ਼ ਚਾਵਿਆ ਖਿਡਾਵਿਆ ਪਿਆਰ ਕਰਿਆ। 4 ਸਾਲਾਂ ਦਾ ਹੋਇਆ ਅਲਮਾਨ, 4 ਸਾਲਾਂ ਨਮਾਜ਼ ਮਗਰੇ ਬਹਿਣ ਦਾ ਟਾਈਮ ਹੈ ਅਤੇ ਕਦਮ ਰੱਖੇ ਮਾਂ ਦੇ ਘਰ
ਮਾਂ ਦੀ ਦੀਦ ਪਈ, ਇਹ ਲਫ਼ ਸਾਡਾ ਕੀਦਾ ਕਬੂਲ ਨਹੀਂ ਕਰਦਾ ਕਿ ਨਮਾਜ਼ ਪੜ੍ਹੀਏ ਜਾਂ ਨਹੀਂ ਪੜ੍ਹੀਏ। ਅਲੀ ਦਾ ਪੁੱਤਰ ਆਈ, ਪਹਿਲੀ ਗੱਲ ਕਰਕੇ ਆਦੀ, ਗਾਜ਼ੀ ਇਹ ਅੱਜ ਵਾਲੀ ਨਮਾਜ਼ ਕਿੱਥੇ ਪੜ੍ਹੀਏ? ਸਰ ਚੁਕਾ ਕੇ ਦਾ ਭੈਣਾਂ ਦੇ ਇਕੱਠੇ, ਵੀਰਾਵਾਂ ਦੇ ਇਕੱਠੇ, ਹਾਂ ਨਾ ਲਾ ਕੇ ਦੀਏ, ਕਿਹੜੀਆਂ ਭੈਣਾਂ ਅਤੇ ਕਿਹੜੇ ਵੀਰਾ? ਅਤੇ ਆਲੀਆ ਪਾਕ ਭੈਣ ਹਸਨ ਤੇ ਹੁਸੈਨ ਵੀਰਾ ਉੱਠੀਏ, ਹਾਂ ਨਾ ਲਾ ਕੇ ਦੀ, ਗਾਜ਼ੀ ਤਕਾਬੁਲ ਗਲਤ ਕੀਤਾ, ਗਾਜ਼ੀ ਉਹ ਸਰਦਾਰ ਆਜ਼ਾਦੀ ਦੀ ਔਲਾਦ ਹੈ, ਤੂੰ ਕਦੀ ਸਪੁੱਤਰੇ ਗਾਜ਼ੀ ਨਾ ਗਿਆ ਕਰ, ਤੈਨੂੰ ਚੈਂਦੀਆਂ ਤੇ ਥੱਕ ਪਾਉਂਦੀਆਂ। ਮਰਹਬਾ ਮਰਹਬਾ ਮਰਹਬਾ, ਤੁਹਾਡਾ ਮਾਤਮ ਹੈ ਕਬੂਲ ਹੋਵੇ, ਤੁਹਾਡਾ ਮਾਤਮ ਹੈ ਕਬੂਲ ਹੋਵੇ। ਕਿਹਨੇ ਹੱਕ ਆਈ ਬਾਈ, ਕਿਹਨੇ ਹੱਕ? ਬਿਸਮਿਲਾ ਕਰਾਂ, ਨੌਕਰ ਹਾਂ ਸਾਈਂ, ਨਗੀਆ ਕਰ, ਤੈਨੂੰ ਚੈਂਦੀਆਂ ਥੱਕ ਪਾਉਂਦੀਆਂ। ਰਾਜ਼ੀ ਨਾਲੇ ਅਗਲੀ ਗੱਲ ਸੁਣ, ਜਿਹੜੀ ਤੈਨੂੰ ਪਾਕ ਬੀਬੀ ਚੈਂਦੀ ਹੈ ਨਾ, ਉਸ ਆਪਣੀ ਜ਼ਿੰਦਗੀ ਵਿੱਚ ਹੱਥਾਂ 'ਤੇ ਸਿਰਫ ਕੁਰਾਨ ਚਾਹੇ, ਦੂਸਰੀ ਵਜ਼ਨੀ ਚੀਜ਼ ਤੈਨੂੰ ਚੈਂਦੀ ਹੈ। ਮਾਂ ਦੇ ਪੈਰਾਂ ਦੇ ਡਿੱਠੇ ਅਦੇ ਅੰਮਾ, ਅਗਰ ਜੇ ਆਖਾਂ ਨੇ ਤਾਂ ਸੁਣੋ, ਜਦੋਂ ਮੈਂ ਵਹਿਣਾ ਨਾ ਭੈਣਾਂ ਕੋਲ, ਅਤੇ ਸੈਣੀ ਪੈਰੇ ਹੁਕਮ ਨਾਲ ਸੈਣੀ, ਮੈਂ ਵਹਿਣਾ ਉੱਠੀਂਦੀਆਂ, ਉੱਠ ਕੇ ਮੇਰੀਆਂ ਉਂਗਲੀ ਨਾ ਪੈਂਦੀਆਂ, ਅਤੇ ਵਿਹੜੇ 'ਚ ਮੈਨੂੰ ਟੁਰਨਾ ਸਿਖਦੀਆਂ, ਰੁਣੀਆਂ ਤੇ ਆਦੀ ਕਹਿ ਆਖੇ ਜੋ ਤੈਨੂੰ ਸਿਖਾਈਦੀਆਂ। ਗਾਜ਼ੀ ਜਦੋਂ ਦਾ ਤੂੰ ਆਇਆ ਨਾ, ਤੇਰਾ ਸਹਾਰਾ ਬਣਾ ਕੇ ਅਲੀ ਦੀਆਂ ਧੀਆਂ ਵਿਹੜੇ 'ਚ ਟੁਰਨਾ ਸਿੱਖਦੀਆਂ, ਗਾਜ਼ੀ ਉਹ ਤੁਰ ਨਹੀਂ ਸਕਦੀਆਂ, ਉਹਨਾਂ ਨੂੰ ਮੁਸੱਲੇ ਤੇ ਦਾਈਆਂ। ਅੱਲਾਹੁ ਅਕਬਰ ਅੱਲਾਹੁ ਬਿਸਮਿਲ੍ਲਾ ਭਲਾ ਹੋਵੇ, ਮੈਂ ਬਿਸਮਿਲ੍ਲਾ ਕਰ। ਗਾਜ਼ੀ ਗਾਜ਼ੀ ਉਹ ਤੇਰੇ ਸਹਾਰੇ ਤੁਰਨਾ ਸਿੱਖਦੀਆਂ। ਅਦੇ ਅੰਮਾ, ਅਗਰ ਇਹ ਹੁਕਮ ਦਿੱਤਾ ਨੇ ਤਾਂ ਅਗਲੀ ਗੱਲ ਸੁਣੋ, ਜਦਾਂ ਮੈਂ ਆਵਣ ਲੱਗਦਾ, ਛੱਡਿਆਂ ਦਰਵਾਜ਼ੇ ਬੰਦ ਕਰਦੀਆਂ, ਬੰਦ ਕਰਕੇ ਆਪਣੀਆਂ ਚਾਦਰਾਂ ਲਹਿੰਦੀਆਂ, ਲਹਾ ਕੇ ਮੈਨੂੰ ਅਮਾਮਾ ਬਣਨਾ ਸਿਖਾਉਂਦੀਆਂ, ਉਸ ਰੁਣੀਏ ਵੇਖ ਕੇ ਦੀਏ ਬਾਹਰ ਬਾਹਰ ਆਈ, ਗਾਜ਼ੀ ਅਮਾਮਾ ਨਹੀਂ ਆਲੀ ਆਪਣੇ ਬੁਰਕੇ ਦਾ ਜ਼ਾਮ ਹੈ। ਅੱਲਾ ਅੱਲਾ ਅਕਬਰ, ਇਹਦੇ ਸੁਣ ਰੋਂਦੇ ਹੋ ਭਾਈ, ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ, ਇਹ ਜ਼ਾਮਿਨ ਵਧੀਆ ਬਣੇ। ਨਗੀਆ ਕਰ, ਉਹਨਾਂ ਨੂੰ ਭੈਣਾਂ ਨਾ ਪਿਆ ਸੱਦੇ, ਉਹ ਤੇਰੀਆਂ ਸਹਿਣੀਆਂ। ਮਾਂ ਦਾ ਹੁਕਮ ਮੰਨ ਕੇ ਤ੍ਰੈ ਦਿਨ ਅਲਮਾਲਾ ਨਹੀਂ ਗਿਆ, ਚੌਥਾ ਦਿਨ ਆਈ, ਉੱਠੀਆਂ ਅਤੇ ਮਜ਼ਲੂਮ ਭਰਾ ਦਾ ਡਿੱਠਾ, ਇਜਾਜ਼ਤ ਹੋਵੇ ਮਾਂ ਦੇ ਵਿਹੜੇ ਲੱਗੀਆਂ ਹੋਣੀਆਂ, ਕਿਉਂ ਜਿਹਦੇ ਮਾਣ ਅਤੇ ਟੁਰਨਾ ਸੇ ਉਹ ਥਾਂ ਹੀ ਪਿਆ ਰੁਸਦਾ, ਅਤੇ ਮੈਂ ਉਹਦੇ ਬਾਜ਼ੂਆਂ ਦੇ ਸਹਾਰੇ ਅਤੇ ਕਰ ਬਲਾ ਵਜਣਾ, ਇਜਾਜ਼ਤ ਦੇਵੇਂ ਤਾਂ ਮੈਂ ਲੱਗੀ ਵਜਾਂ। ਬਾਦਸ਼ਾਹ ਹੁਸੈਨ ਇਜਾਜ਼ਤ ਦਿੱਤੀ, ਪਾਕ ਬੀਬੀਆਂ ਤੁਰ ਪਈਆਂ, ਮਾਂ ਦੇ ਵਿਹੜੇ 'ਚ ਰੱਖਿਆ ਕਦਮ ਅਤੇ ਬੈਠਾਈ ਮਾਂ ਦੀ ਝੋਲੀ, ਪਈ ਇਸ ਦਰਵਾਜ਼ੇ 'ਤੇ ਨਿਗਾਹ, ਛੋਟੇ ਛੋਟੇ ਹੱਥ ਬੰਨ ਕੇ ਕਹਿੰਦਾ ਅੰਮਾ ਮੈਂ ਅੰਦਰ ਲਗਾ ਵਜਾਂ, ਖੈਰ ਤਾਂ ਇਹ ਵੇਖ ਕਹਿੰਦਾ ਸਾਹਮਣੇ ਵੇਖ ਮੇਰੀ ਸਹਿਣ ਆ ਗਈ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਸਜਰੇ ਹੈ ਕਰਨ, ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ, ਸਾਹਮਣੇ ਦੇਖ ਮੇਰੀ ਸਹਿਣ ਆ ਗਈ, ਮੂੰਹ ਚੁੰਮੇ ਚੁੰਮ ਕੇ ਦੀ ਸ਼ਾਬਾਸ਼, ਵਫਾ ਦੇ ਸਬਕ ਯਾਦ ਕੀਤੇ ਨੇ, ਸ਼ਾਬਾਸ਼,
ਮੈਂ ਤੈਨੂੰ ਤੇ ਰਾਜ਼ੀ ਹਾਂ, ਤੁਰ ਵੰਨ ਮੈਂ ਰਾਜ਼ੀ ਹਾਂ। ਕਮਰੇ ਵਾਲੇ ਪਾਸੇ ਅਲਮਲ ਚੈਨ ਕਦਮ, ਪੰਜਵਾਂ ਜਾਂ ਸੱਤਵਾਂ ਕਦਮ ਆਈ ਤੇ ਜਿਹੜੀ ਨਹੀਂ ਤੁਰ ਸਕਦੀ ਉਹ ਭੱਜ ਪਈ। ਤੇਜ਼ ਕਦਮ ਚਾ ਕੇ ਜੇ ਗਾਲੀ ਮੈਂ ਖਾਲੀ ਵਲੀ ਮਾਰਦੀ ਆਦੀ ਗਾਲੀ ਕਦਮ ਰੋਗ ਮੈਂ ਦੁਖੀ ਮਾਰਦੀ। ਜਿਹੜੇ ਬੰਦੇ ਤਿਆਰ ਹੋ ਬਈ, ਹੋਰ ਆਸਾਨ ਹੋ ਸਕਦਾ ਤਾਂ ਬਾਬਾ ਥੋੜ੍ਹਾ ਜਿਹਾ ਮੈਂ ਆਸਾਨ ਕਰੇ ਹੋਰ ਸੁਝਾਤ ਜੀ ਜੀ ਬਿਸਮਿਲਾ ਕਰਨ ਨੌਕਰ ਸਹੀ ਨੌਕਰ ਸਹੀ ਨੌਕਰ ਗਾਲੀ ਕਦਮ ਰੋਗ ਮੈਂ ਅਲੀ ਦਿਧੀਆ। ਅਲਮਾਲੇ ਦੇ ਕਦਮ ਰੁਕ ਗਏ, ਕੋਲ ਆ ਗਈ, ਆ ਕੇ ਸਰ ਤੇ ਹੱਥ ਰੱਖੇ, ਪਹਿਲੀ ਗੱਲ ਕਰਕੇ ਦੀ ਗਾਲੀ ਮੈਂ ਤੇਰੀ ਕਿਆ ਲੱਗਦੀ, ਅੱਖੀ ਬੰਦੇ ਗਰਦਨ ਝੁਕੀ ਹੋਈ ਆ ਤੇ ਤੂੰ ਸੈਣੇ ਮੈਂ ਤੇਰਾ ਨੌਕਰਾਂ ਬੀਬੀਆਂ ਦੀ ਮੋਟਾ ਸਾ ਮੈਂ ਤੇਰੀ ਕਿਆ ਲੱਗਦੀ ਗਾਲੀਆ ਦੇ ਤੂੰ ਸੈਣੇ ਮੈਂ ਤੇਰਾ ਨੌਕਰਾਂ। ਤ੍ਰੀ ਵਾਰੀ ਕੋਈ ਬੁਲੈਂਦੀ ਆਈ ਭੈਣਾ ਹੱਥ ਨਾ ਪਿਆ ਆਦੀਆਂ ਨਾ ਬੁਲਾ ਗਾਲੀ ਦੇ ਮੂੰਹ ਤੇ ਮਾਰਦੀ ਦਰਦੀ ਜਿਵੇਂ ਚਿਹਰਾ ਦਿੱਤਾ ਹੈ ਪਾਕ ਬੀਬੀ ਮਿੱਟੀ ਤੇ ਬਾਂਦੀ ਗਈ ਗਾਲੀ ਚੁੰਮਦੀ
ਪਵੇ ਨਾ ਸਰਸਾਈ। ਜ਼ਿੰਦਗੀ ਦਾ ਨਹੀਂ ਪਤਾ ਕਿਹੜੇ ਮੋੜ ਤੇ ਮੁੱਕ ਜਾ, ਛੋੜ ਗਿਆ ਮੈਂ ਇੱਕ ਬਾਬਾ, ਮੈਂ ਇੱਕ ਛੁੜਨ ਦਾ ਆਵਾਜ਼ ਇਹਨੂੰ ਸੱਚ ਰੱਖੇ। ਬਿਸਮਿਲਾ ਰਾਜ਼ੀਆ ਦੇ ਮੈਂ ਨੌਕਰਾਂ, ਮੈਂ ਨੌਕਰਾਂ, ਚਾਰ ਵੇਲਿਆ ਕਰ ਨੌਕਰਾਂ, ਅੱਖੀ ਚਮਕੇ ਆ ਰਹੀ ਹੈ ਜੇ ਨੌਕਰੇ ਤਾਂ ਨੌਕਰ ਤਾਂ ਮੱਥੇ ਨਹੀਂ ਲੱਗਦੇ ਮੇਰੇ ਵੇਲੇ ਕਿਉਂ ਆਉਂਦਾ ਨਹੀਂ ਹੈ, ਹੱਥ ਜੋੜ ਗਿਆ ਦੇ ਮਾਫੀ ਦੇ। ਸੜਕੇ ਥੀ ਪਵਾਂ ਹਾਕੀ ਅਦਾ ਕਰ ਦਿੱਤਾ ਨੇ, ਇਹ ਪਹਿਲੀ ਵਫਾ, ਇਹ ਪਹਿਲੀ ਵਫਾ, ਦੂਜੀ ਵਫਾ, ਦੂਜੀ ਵਫਾ ਪਿਆ ਪੜਦਾ। ਚਾਰ ਸਾਲਾਂ ਚ ਪਹਿਲੀ, ਦੂਜੀ ਵਫਾ, ਢਾ ਸਾਲਾਂ ਦਾ ਗਾਜ਼ੀ ਬਾਦਸ਼ਾਹ ਹੁਸੈਨ ਨਾਲ ਇੰਜ ਟੁਰਦਾ ਜਿਵੇਂ ਮੁਹੰਮਦ ਨਾਲ ਅਲੀ ਟੁਰਦੇ। ਤਬਲੀਗ ਤੂੰ ਵਾਪਸ ਵੱਲੇ ਨਮਾਜ਼ ਮਗਰੇ ਪੈਣ ਤੋਂ ਬਾਅਦ ਕਦਮ ਦਰਵਾਜ਼ੇ ਤੇ ਆਏ, ਵੇੜੇ ਚ ਹੁਸੈਨ ਕਦਮ ਰੱਖ ਕੇ ਪਿੱਛੇ ਦਿੱਤੇ, ਗਾਜ਼ੀ ਜੀ ਪਾਕ ਨਮਾਜ਼ੀ, ਗਾਜ਼ੀ ਇੱਥੇ ਰੋਕੋ। ਆਦਾ ਇਸ਼ਾਰਾ ਰੋਗੀਆ ਅਬਾਸ ਹੁਸੈਨਾਬਾਦ ਵਾਲੇ ਹਾਏ ਜਵਾਬ ਦੀ, ਉਹ ਘੰਟਾ ਖੜਾ ਰਹੀ, ਦੋ ਘੰਟੇ ਖੜਾ ਰਹੀ, ਰਾਤ ਮੁੱਕ ਗਈ ਜਿਹੜੇ ਬੰਦੇ ਗਾਜ਼ੀ ਦੇ ਨੌਕਰ ਹੋ ਭਾਈ, ਉਹਨਾਂ ਦੀ ਤਾਂ ਹਾਏ ਉੱਚੀ ਆਵੇ, ਅਲਮਾਰੇ ਦੇ ਨੌਕਰ ਬੈਠੇ ਹੋ ਨਾ। ਰਾਤ ਮੁੱਕ ਗਈ, ਗਾਜ਼ੀ ਖੜਾ ਰਹੇ ਤਹੱਜਦ ਦਾ ਵੇਲੇ, ਪਾਕ ਆਲੀਆ ਸੈਣ ਬੀਬੀ ਫਰਮਾਨ, ਅੰਮਾ ਪਾਣੀ ਭਰਾ, ਮੈਂ ਤਜਦੀਦ ਦੇ ਵੁਜ਼ੂ ਕਰੇ ਨਹੀਂ। ਤਜਦੀਦ ਦੇ ਵੁਜ਼ੂ ਦਾ ਮਨ ਹੈ ਭਾਈ ਵੁਜ਼ੂ ਦੀ ਜ਼ਰੂਰਤ ਨਹੀਂ, ਲੇਕਿਨ ਦਿਖਾਵਣਾ ਦੀਨ ਪਹੁੰਚਾਵਣਾ। ਪਾਣੀ ਭਰਨ ਵਾਸਤੇ ਵੀਜ਼ਾ ਬਾਹਰ ਆਈ, ਐਂ ਦਰਵਾਜ਼ੇ ਤੇ ਨਜ਼ਰ ਆਇਸ, ਪਿੱਛੇ ਭੱਜ ਪਈ, ਅਲੀ ਦੀ ਧੀ ਬਾਹਰ ਨਾ ਆਵੇ, ਬੂਹੇ ਤੇ ਕੋਈ ਸਵਾਲ ਹੀ ਆਇਆ। ਬੀਬੀ ਆਦੀ ਲੱਗੀ ਮਾਨੂੰ ਆਖਾ, ਜਾਂ ਤਾਂ ਮੇਰਾ ਹੁਸੈਨ ਵਸਦਾ, ਥੋੜ੍ਹੀ ਦੇਰ ਬਾਅਦ ਆਵੇ, ਜੋ ਮੰਗ ਸੇ ਮਿਲ ਹੋਏ ਸੀ ਫਿਜ਼ਾ ਨੂੰ ਆਖਿਆ, ਦੀ ਸਵਾਲ ਹੀ ਗਾਜ਼ੀ ਚੁੱਪੇ, ਦੂਜੀ ਵਾਰ ਆਦੀ ਸਵਾਲ ਹੀ ਚੋਪੇ, ਲੈ ਜਾ ਤਬਦੀਲ ਕਰਕੇ ਸਵਾਲੀ ਬੁਰੇ ਨੇ ਜਾਂ ਸਦਾ ਗਾਜ਼ੀ ਹੋ। ਗਾਜ਼ੀ ਦਾ ਨਾਮ ਆਏ, ਗਾਜ਼ੀ ਦਾ ਮੱਥਾ ਦੀਵਾਰ ਤੇ ਬਣ ਲਗਾ, ਆਦਾ ਅੰਮਾ ਇੱਕ ਦਾ ਗਾਜ਼ੀ ਮੈਂ ਖੜ। ਮਰਹਬਾ ਮਰਹਬਾ ਮਰ ਨੌਕਰ, ਮੈਂ ਨੌਕਰ ਹਾਂ, ਨੌਕਰ ਤੇਰਾ ਮਾਤਮ ਕਬੂਲ ਹੋਵੇ, ਤੇਰਾ ਮਾਤਮ ਕਬੂਲ ਹੋਵੇ। ਮੈਂ ਬਿਸਮਿਲਾ ਕਰਾਂ, ਇੱਕ ਤਾਂ ਗਾਜ਼ੀ ਮੈਂ ਖੜਾ, ਜਿਵੇਂ ਪਤਾ ਲੱਗਾ ਭੱਜ ਪਈ, ਵੇਖ ਕੇ ਅਲੀ ਦੀ ਧੀ ਮਦੀਨੇ ਚੁਜੜਦੀ ਪਈ, ਸਵਾਲ ਹੀ ਨਹੀਂ ਤੇਰਾ ਮਾਣ ਫਿਰਾ, ਚਾਦਰ ਢਲ ਗਈ ਅੰਦਰੋਂ ਆਈ ਦਿੱਠੇ, ਅੱਖੀ ਸੁਰਖੇਨ ਪੈਰਾਂ ਤੇ ਭਰਮੇਨ, ਤੁਰ ਤੁਰ ਵੇਖ ਕੇ ਆਦੀਏ ਕਿਸੇ ਲੈ ਦੱਖਣੇ ਗਾਜ਼ੀ ਅਦਰ, ਰਾਤ ਮੁੱਕ ਗਈ ਕਹਿ ਖੜਾ ਆਈ ਤੇਰੇ ਫਿਰਾ, ਹੁਸੈਨ ਖੜਾ ਹੁਣ ਮੈਂ ਹੋ ਗਈ ਜੇ ਤਈ ਮੈਂ ਨਾ ਵੱਲਾਂ।
ਇਹਨੇ ਹੱਕ ਹੈ, ਇਹਨੇ ਹੱਕ ਹੈ ਜੋ ਤੋੜਨ ਤਾਈ ਹਰ ਬੰਦੇ ਦੀ ਅੱਖ ਵਸਦੀ ਹੋਵੇ। ਬਿਸਮਿਲਾ ਕਰਾਂ, ਮੈਂ ਬਿਸਮਿਲਾ ਕਰਾਂ, ਮੈਂ ਨੌਕਰ ਹਾਂ ਸਹੀ, ਮੈਂ ਨੌਕਰ ਹਾਂ। ਪਾਕ ਬੀਬੀ ਹੁਕਮ ਦਿੱਤਾ, ਅਲਮਾ ਲਾ ਸਰ ਝੁਕਾ ਕੇ ਰੁਕ ਗਈ ਹੈ, ਰੁਕ ਗਈ ਹੈ। ਹੱਕ ਤਾਂ ਬਣਦਾ ਹੀ ਘਰ ਵਾਲੇ ਪਾਸੇ, ਆਪਣੇ ਕਮਰੇ ਨਹੀਂ ਨਹੀਂ, ਉੱਥੇ ਆਈ ਹੈ ਜਿੱਥੇ ਬਾਦਸ਼ਾਹ ਹੁਸੈਨ ਮੁਸੱਲਾ ਪਾਏ ਹੋਏ। ਅੱਗੇ ਬੁਲਾਵਿਆ ਤੇ ਆਖਿਆ ਮੇਰਾ ਸੋਹਣਾ ਵੀਰ, ਆਖਿਆ ਮੇਰਾ ਸਰਦਾਰ ਵੀਰ, ਅੱਜ ਮੁਸੱਲੇ ਦੇ ਕੋਲ ਬਹਿ ਕੇ ਅਜੇ ਹੁਸੈਨ ਉਹ ਕਹੇ ਦਾ ਕੁਝ ਨਹੀਂ ਲੱਗਦਾ। ਸੱਤਰ ਦੀ ਕਦਰ ਕਰ, ਮਾਫੀ ਦੇਵਣਾ ਮੈਂ ਤੇਰੇ ਮਿਜ਼ਾਜ ਤੂੰ ਆ ਕੇ, ਮੈਂ ਪੂਰੇ ਮੁਲਕ 'ਚ ਜਿਵੇਂ ਤੇਰੇ ਕੋਲ ਖੜਾ ਪੜਦਾ, ਮੈਂ ਪੂਰੇ ਮੁਲਕ 'ਚ ਨਹੀਂ ਪੜੇ, ਲੇਕਿਨ ਉਹ ਸੱਤਰ ਗਿਲਾਫ ਲਪੇਟ ਕੇ ਤੇਰੇ ਹਵਾਲੇ ਕਰੇ ਨਾ, ਫੇਰ ਦਾ ਚਿਹਰਾ ਦਿੱਤੇ ਬਾਦਸ਼ਾਹ ਹੁਸੈਨ ਤੂੰ ਮੁਸੱਲਾ ਛੁੱਟ ਗਈ ਹੈ। ਹੁਸੈਨਾਬਾਦ ਵਾਲੇ ਹੱਕ ਬਣਦਾ ਹੀ ਉਦਾ ਹੀ ਤੁਰੇ ਨਾ ਜੀ ਦੇ ਅਲਮਾ ਲਾ ਬਾਦਸ਼ਾਹ ਆਈ, ਕਸਮ ਹੈ ਹੁਸੈਨ ਦੇ ਮਿੰਬਰ ਦੀ ਨਹੀਂ ਤੁਰਿਆ, ਉੱਥੇ ਆਇਆ ਜਿੱਥੇ ਧੀ ਸੁਤੀ ਪਈ, ਧੀ ਜਗਾ ਕੇ ਹੱਥ ਲਾ ਗਿਆ ਲਾ ਉੱਠੀ ਮੈਂ ਨੌਕਰਾਂ ਨੌਕਰਾਂ ਜੀ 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 ਮੈਂ ਕਰੋੜ ਵਾਰੀ ਆਖਾਂ ਮੈਂ ਕੋਈ ਠੱਗਦਾ ਪੀਣਾ, ਇਹ ਮੁਹਰਮ ਹੈ, ਮੁਹਰਮ ਹੈ ਇਤਨਾ ਰੋਸ ਹੈ ਕਿੰਨਾ ਰੋਸ ਹੈ। ਧੀ ਚਾਹੀਏ ਆ ਨਾ ਲਾ ਕੇ ਦੇ ਜਾਗ, ਮੈਨੂੰ ਬਿਰਾ ਮਨਾ ਦੇ, ਬਿਰਾ ਬਿਰਾ ਮਨਾ ਰੁਸ ਪਵੇਂ, ਬਿਰਾ ਧੀਆਂ ਦੇ ਮੇਲੇ ਕਰੇਂ, ਚਾ ਕੇ ਦਰਵਾਜ਼ੇ ਦੇ ਅੰਦਰ ਆਏ ਅਲਮਾਲੇ ਦੀ ਨਿਗਾਹ ਪਈ, ਜਿਵੇਂ ਹੱਥ ਬੱਤੀ ਕਢਾਈ ਨੂੰ ਐ ਸਾਨੂੰ ਮਿੱਟੀ ਤੇ ਆ ਲੱਗੇ, ਆਦਾ ਮੇਰੇ ਦੀ ਦੇ ਬਾਹਰ ਨਾ ਲਾਇਆ, ਉਹ ਮੈਂ ਮਰਨ ਤੋਂ ਪਹਿਲੇ ਮਰ ਰਹਾ, ਆਦਾ ਮੈਂ ਵੀ ਆਵਾਂ ਤੇਰੀਆਂ ਧੀਆਂ ਘਰ। ਨੌਕਰਾਂ ਸਹੀ, ਨੌਕਰਾਂ ਸਹੀ, ਮੈਂ ਨੌਕਰ ਹਾਂ ਸਹੀ, ਮੈਂ ਨੌਕਰ ਹਾਂ, ਮੈਂ ਕਰੋੜ ਵਾਰੀ ਆਖਾਂ ਮੈਂ ਮੁਕੰਮਲ ਪੜਸਾਂ, ਮੈਂ ਤਫਸੀਲ ਨਾਲ ਪੜਸਾਂ, ਮੁਕੰਮਲ ਪੜਸਾਂ। ਵਫਾ ਪੜ੍ਹੀ, ਪਹਿਲੀ ਵਫਾ, ਦੂਜੀ ਵਫਾ, ਤੀਜੀ ਵਫਾ ਸੁਣੇ, ਤੀਜੀ ਵਫਾ ਅਲਮਾਲੇ ਐਨ ਜਵਾਨੀ ਸ਼ਬਾਬ ਜਵਾਨੀ ਦਾ ਅਠਾਵੀ ਰਜਾ ਤੇ ਰੋਂਦਾ ਆਪਾਸ, ਆਦਾ ਵਦਾ ਫੈਣਾ ਪਾਇਰ ਨਾ ਲਾਇਆ, ਮੈਨੂੰ ਹੈ ਗਮਲੇ ਦੀ ਜਾ। ਸਦਕੇ ਹੋ ਪਵਾਂ, ਸਦਕੇ ਹੋ ਪਵਾਂ, ਸਦਕੇ ਹੋ ਪਵਾਂ। ਮਾਂ ਗਾਜ਼ੀ ਦਾ ਹੱਥ ਨੱਪਿਆ, ਗਾਜ਼ੀ ਦਾ ਹੱਥ ਨੱਪਿਆ, ਨੱਪ ਕੇ ਨਬੀ ਦੀ ਧੀ ਦੀ ਕਬਰ ਤੇ ਲਾਇਆ। ਅਜੇ ਗਾਜ਼ੀ ਇਹ ਅਠਾਵੀ ਰਜਾ ਵੇ ਇਹ ਪਈਆਂ ਟੁਰਦੀਆਂ ਬਹੁ ਵੱਡੀਆਂ ਪਰਦਾਦਾਰ, ਗਾਜ਼ੀ ਮੈਨੂੰ ਕੋਈ ਨਾ ਦੱਸੇ ਜੂ ਤੇਰੇ ਜੀਂਦੇ ਕਾਫਲੇ ਦਰ ਦਿੱਠੋ,
ਗਾਜ਼ੀ ਮੇਰੇ ਨਾਲ ਵਾਅਦਾ ਕਰ, ਅਜੇ ਜੇ ਇਜਾਜ਼ਤ ਮਿਲ ਪਈ ਕਾਇਨਾਤ ਵਿੱਚ ਕੋਈ ਦੁਸ਼ਮਣ ਮੇਰੇ ਬਾਦਸ਼ਾਹ ਦਾ ਨਾ ਹੋ ਸਕੇ। ਅਗਲਾ ਲਫ਼ਜ਼ ਤਾਰੀਖ ਦਾ ਹੈ, ਥੋੜ੍ਹੀ ਜਿਹੀ ਸਾਈ ਕੱਢ ਜੂ, ਮੈਂ ਸ਼ਹਾਦਤ ਪੜ੍ਹਨੀ ਹੈ, ਮੈਂ ਲਾਣਾ ਪੜ੍ਹਨਾ ਹੈ, ਮੈਂ ਅਲਮ ਦੀ ਬਰਾਮਦਗੀ ਕਰਵਾਉਣੀ ਹੈ, ਸਾਈ ਕੱਢ ਸ਼ਰੀਫ ਵਲਦਾਰ। ਇਹ ਪਹਿਲਾ ਮੌਕਾ ਹੈ ਜਿਸਲੇ 28 ਰਜਬ ਇਹ ਕਾਫਲਾ ਤਤਹੀਰ ਦਾ ਬਹਿਰਾ ਹੈ। ਇਸ ਦੇ ਵਿੱਚ ਤ੍ਰੈ ਇਮਾਮ ਹੈ, ਪਹਿਲਾ ਬਾਦਸ਼ਾਹ ਹੁਸੈਨ, ਦੂਜਾ ਮੌਲਾ ਸੱਜਾਦ, ਛੋਟਾ ਆਈ ਤਹਾਈ ਬਾਕਰ ਵੀ ਇਮਾਮ। ਹੁਸੈਨਾਬਾਦ ਆਲਿਆ ਤਾਰੀਖ ਕਿਦਾਂ ਹੀ ਨਹੀਂ ਆਦੀ, ਕਿਦਾਂ ਹੀ ਮਾਮਾ ਰੁਕਿਓ ਵੇ ਪਾਕ ਬੀਬੀ ਪੁੱਛਿਓ ਵੇ, ਹੁਸੈਨਾ ਦਾ ਵੀ ਹੈ ਸਜਾਦਾਂ ਦਾ ਵੀ ਹੈ, ਜਿੱਥੇ ਕਾਫਲਾ ਰੁਕਿਆ ਪਰਦਾ ਹਟਾਵਿਆ ਆ ਕੇ ਦੱਸੋ ਮੇਰਾ ਗਾਜ਼ੀ ਆਂਦਾ, ਆ ਕੇ ਦੱਸੋ ਮੇਰਾ ਮਾਨ ਫਿਰਾ ਸਾਡੇ ਨਾ ਕੋਲ ਆਇਆ, ਅੱਖੀ ਬੰਦ ਕਰਕੇ ਆ ਕੇ ਸੈਣ ਹੁਕਮ ਥੱਕ ਪਈ ਏ, ਮਾਮਲ ਬਿਲਾਵਾਂ ਖੈਮੇ ਲਾਵਾਂ, ਨਹੀਂ ਗਾਜ਼ੀ ਮੈਂ ਰਾਜ਼ੀ ਹਾਂ ਤੇਰੇ ਚਿਹਰੇ ਦੀ ਜ਼ਿਆਰਤ ਕਰਨੀ ਹੈ, ਕਿਉਂ ਜੋ ਤੂੰ ਮੇਰੇ ਬਾਬੇ ਦੀ ਤਸਵੀਰ ਹੈ, ਤੈਨੂੰ ਦੇਖਦੀ ਹਾਂ ਮੇਰੇ ਮਾਣ ਵੱਧ ਵੈਂਦੇ ਸਫ਼ਰ ਕਰਨ ਦੇ ਕਰਬਲਾ ਦਾਵੀਂ ਦੀ ਰਾਤ ਹਰ ਜਵਾਨ ਨੂੰ ਆਦਰ ਹੈ, ਬਾਗ ਹੀ ਮੇਰੇ ਸ਼ਗਿਰਦੀ ਮੇਰੇ ਸ਼ਾਗਿਰਦੀ ਮੇਰੇ ਲੁੱਟੀ ਦਾ ਬਾਗ ਮੈਂ ਕੱਲ ਕਿਵੇਂ ਵੇਖ ਸਾਂ ਦੇ ਚੜਿਆ ਕਾਇਨਾਤ ਵਿੱਚ ਵੱਡੀ ਗੁਰਬਤ ਅਕਬਰ ਤੁਰਿਆ ਤਾਂ ਗਾਜ਼ੀ ਹੱਥ ਬੱਧੇ, ਕਾਸਮ ਗਈ ਹੈ ਤਾਂ ਹੱਥ ਬੱਧਿਸ, ਆਦਰ ਹੀ ਹੈ ਮੈਨੂੰ ਵਜਾਣ ਦੇ ਸੈਦਾ ਤਾਂ ਕਿਵੇਂ ਟੋਰਾਂ, ਅਗਰ ਤੈਨੂੰ ਟੋਰਾਂ ਤਾਂ ਚਾਦਰਾਂ ਢਲਵੈਸ, ਤੈਨੂੰ ਟੋਰਾਂ ਕਾਇਨਾਤਾਂ ਢਲਵੈਸ। ਗਾਜ਼ੀ ਨਹੀਂ ਜਿਸਲੇ ਸਫਾਰਸ਼ ਗੋਲੀ ਇਸ ਅਲਮਾਲੇ ਸਫਾਰਸ਼ ਗੋਲੀ ਹੈ, ਸਫਾਰਸ਼ ਦੱਸਾਂ ਚਾ ਜੈਂਦੀ ਅੱਜ ਹੀ ਸ਼ਾਮ ਦੁਖੀ ਅਤੇ ਗਰੀਬਾਂ ਲਈ ਕਬਰਿਸਤਾਨ ਰੋਜ਼ ਇਹ ਸਫਾਰਸ਼, ਇਹ ਸਫਾਰਸ਼ ਹੈ ਬਿਸਮਿਲਲਾ। ਜਵਾਨ ਤੁਰੇਂਦਾ ਤੁਰੇਂਦੇ ਆਪਣੇ ਖੇਮੇ ਚ ਆਏ, ਦਿੱਤਾ ਤਾਂ ਫਜ਼ਲ ਦੀ ਮਾਂ ਬਾਦਸ਼ਾਹ ਅੱਬਾਸ ਦਾ ਪਾਕ ਹਰਮ, ਜ਼ਮੀਨ ਤੇ ਬਹਿ ਕੇ ਬੈਠੀ ਆਦੀ ਮੇਰੀ ਕਿਸਮਤ, ਕੰਡ ਵਾਲੇ ਪਸੂ ਆ ਕੇ ਤਾਂ ਮੇਰੇ ਜੀਣ ਦੇ ਕਿਸਮਤ ਦੇਵੇ, ਅਧੀਏ ਗਾਲੀ ਜਦਣ ਦੀ ਮੇਰੀ ਡੋਲੀ ਤੇਰੇ ਘਰ ਆਈ, ਮੈਂ ਤੇਰੇ ਕੋਲ ਕੁਝ ਨਹੀਂ ਮੰਗਿਆ, ਅੱਜ ਮੰਗਦੀ ਹਾਂ ਮੈਨੂੰ ਰਾਹ ਲੈ ਦੇ ਮੈਂ ਨਜਾ ਹੋਏ ਨਹੀਂ, ਕਿਆ ਵਜ ਕਰਿਆ ਨਹੀਂ ਆਦੀ ਜ਼ਰੀ ਤੇ ਵਜਾ ਦੀਆਂ ਗਾਲੀ ਜੀ ਦੇ ਮਸੂਮਾ ਤਸੀ ਆਦੀ ਗਾਲੀ ਜੀ ਦੇ ਅਲਮਾਨ ਅਲਮਾਨ। ਅਦੇ ਮੈਂ ਕੋਸ਼ਿਸ਼ ਕਰੇ ਬਾਬਾ ਨਾਸਰ ਸਿੰਘ ਸਰਦਾਰ ਕੋਲ ਵੈਨ, ਜਿਵੇਂ ਮੇਰੇ ਤਦੀਦ ਪਾਉਂਦੀ ਨੇ ਨਜਫ ਦਰਵੇ ਕੇ ਦਿਨ, ਮੈਂ ਗਰੀਬ ਹਾਂ ਮੈਂ ਗਰੀਬ ਹਾਂ ਮੈਂ ਗਰੀਬ ਹਾਂ, ਗਰੀਬ ਸਡੈਂਦਾ ਮੈਂ ਵਾਲਾ ਨ। ਇਹ ਲਫ਼ਜ਼ ਪਹਿਲੀ ਦਫ਼ਾ ਮਿੰਬਰ ਪਾਕ ਤੇ ਪਿਆਦਾ, ਜੇ ਕਦਰ ਕਰੋ ਤਾਂ ਦੁਆ ਨਿਕਲ ਵੈਸੀ, ਉੱਠੇ ਜਨਾਬ ਅੱਬਾਸ ਦਾ ਹਰਮ ਅਦਨ ਆਖੇ ਤਾਂ ਮੈਂ ਇਜਾਜ਼ਤ ਲੈ ਦਿਆ, ਤੁਸਾਂ ਕਿਵੇਂ ਲੈ ਰਹੇ ਸੋ ਆਦੀ, ਜਦਾਂ ਮੇਰੀ ਡੋਲੀ ਆਈ ਆਈ ਅਲੀ ਬਾਦਸ਼ਾਹ ਦੀਆਂ ਧੀਆਂ ਆਈਆਂ ਮੈਨੂੰ ਆਦੀਆਂ ਮੂੰਹ ਵਿਖਾ ਵੀ ਮੰਗ, ਮੈਂ ਆਖਿਆ ਉਧਾਰ ਕਰੋ ਕਦਾਂ ਹੀ ਮੰਗ ਲੈ ਸੋ, ਆਦੀ ਗਾਲੀ ਆਖੇ ਮੂੰਹ ਵਿਖਾ ਵੀ ਅੱਜ ਤੇਰੀ ਮੌਤ ਮੰਗ, ਆਦੀ ਆਖੇ ਤੇਰਾ ਲਹਿਣਾ ਮਰ
ਚੱਲ ਲਵਾਂ, ਸਦਕੇ ਹੋ ਪਵਾਂ, ਸਦਕੇ ਹੋ ਪਵਾਂ, ਸਦਕੇ ਹੋ ਪਵਾਂ, ਬਿਸਮਿਲ੍ਲਾ ਕਰਾਂ। ਗੱਲ ਪਈ ਹੁੰਦੀ ਆ ਕੰਡ ਵਾਲੇ ਪਾਸੋਂ, ਮਸੂਮਾ ਪਾਕ ਬੀਬੀ ਕੋਲ ਆਖਣ, ਚਾਚਾ ਮੈਂ ਤੇਰੀ ਕਿਆ ਲੱਗਦੀ ਹਾਂ, ਸਹੀ ਦਾਦਾ ਤੂੰ ਮੇਰੇ ਸਰਦਾਰ ਦੀ ਧੀ, ਤੂੰ ਮੇਰੀ ਸਰਦਾਰ ਜ਼ਾਦੀ ਹੈ, ਇੱਥੇ ਆਈ ਜਾ ਜ਼ਮੀਨ ਤੇ ਸੱਚ ਕੇ ਆ ਰਹੀ ਹਾਂ, ਮੈਂ ਕਹਿਣ ਦੀ ਕੁਝ ਨਹੀਂ ਲੱਗਦੀ, ਮੇਰਾ ਵੀਰਾ ਪਾਣੀ ਪਿਆ ਮੈਂ ਚੋਖਾ ਪੀਸ ਪਾਣੀ ਲਾਇਆ, ਅਲਮਾ ਲਾਦਾ ਮੈਂ ਕੋਸ਼ਿਸ਼ ਕਰੇ ਨਾ, ਤੇਰਾ ਬਾਬਾ ਇਜਾਜ਼ਤ ਨਹੀਂ ਦੇ, ਇਜਾਜ਼ਤ ਨਹੀਂ ਮਿਲਦੀ, ਅਦੀ ਆ ਮੈਂ ਸਿਫਾਰਿਸ਼ ਬਣਾ। ਅਗੂ ਪਾਕ ਮਸੂਮਾ ਬੀਬੀ ਪਿੱਛੂ ਅਲਮਾਲੇ ਦੀ ਗਰਦਨ ਝੁਕੀ ਹੋਈ, ਆ ਪਹੁੰਚ ਮੈਂ ਕੋਸ਼ਿਸ਼ ਕਰਾਂ, ਮੈਂ ਤੈਨੂੰ ਪਹਿਲੇ ਆਖਿਆ ਸਾਈ ਕੱਢੇ, ਬੜਾ ਬੜਾ ਢੇਰ ਸਾਰੀ ਗੁਰਬਤ ਪਈ ਹੈ ਜਿਹੜੀ ਮੈਂ ਪੜ੍ਹਨੀ, ਜਿਵੇਂ ਧੀ ਨੂੰ ਆਉਂਦਾ ਡਿਠਸ ਕੁਰਸੀ ਬਾਦਸ਼ਾਹ ਹੁਸੈਨ ਛੋੜੀ, ਮਸੂਮਾ ਚਾਚੇ ਨੂੰ ਤੋਂ ਆਉਂਦਾ ਹੈ, ਹਾਂ ਬਾਬਾ ਮੈਂ ਆਉਂਦਾ ਹੈ, ਖੈਰ ਤਾਂ ਆ ਦੀ ਮੇਰਾ ਵੀਰਾ ਦੱਸੈ, ਪਾਣੀ ਦਾ ਜਾਮ ਚਾਹੀਦਾ, ਇਜਾਜ਼ਤ ਦਿਓ ਮੇਰਾ ਚਾਚਾ ਪਾਣੀ ਲਾਇਆ ਹੋਵੇ। ਹੁਸੈਨ ਬਾਦਸ਼ਾਹ ਕੁਰਸੀ ਚੋੜੀਆ ਦੇ ਦੱਸਾ ਵੀਰਾ ਕਿਤਨੇ ਸਾਲਾਂ ਦਾ ਹੀ, ਆਦੀਆਂ ਸਾਲਾਂ ਦਾ ਤਾਂ ਨਹੀਂ ਹੈ ਤਾਂ ਫਕਤ 6 ਮਹੀਨੇ ਦਾ, ਸਈਆ ਦਾਦਾ ਤੇ ਮੇਰਾ ਵੀਰਾ ਆਦੀਆਂ 32 ਸਾਲਾਂ ਦਾ, ਵੇਣ ਕਰਕੇ ਪਿਆ ਦਾ ਹੈ ਤੂੰ ਜੋ ਆਦੀਏ ਅੱਲਾ ਕਬਰ ਰੋਸ਼ਨ ਕਰੇ। ਕਿਬਲਾ ਮੌਲਾਨਾ ਮੁਹੰਮਦ ਅਬਾਸ ਕੁਮੀ ਸਾਹਿਬ ਦੀ ਲਾਹੌਰ ਵਾਲੇ, ਉਹਨਾਂ ਦੇ ਵਹਿਣ ਤਰਜ਼ ਉਹਨਾਂ ਦੀ ਮੈਂ ਕੋਸ਼ਿਸ਼ ਕਰੇ ਨਾ, ਜੋ ਉਹਨਾਂ ਦਾ ਪੜਿਆ ਵਹਿਣ ਪੜਦੇ ਹਾਂ, ਧੀ ਨਾਲ ਗੱਲਾਂ ਕਰੇ ਦਾਰੀ ਹੈ, ਗਰੀਬ ਦੀ ਅੱਖੀ ਵਸਦੀਆਂ ਰਹੀ ਹੈ, ਧੀ ਸਰ ਚੁਕਾ ਕਿਆ ਦੀ ਇਤਨਾ ਕਿਉਂ ਰੋਣਾ ਹੈ, ਵਹਿਣ ਕਰ ਕਿਆ ਦਾ ਮੇਰਾ ਵੀਰ ਹੈ 32 ਸਾਲਾਂ ਦਾ, ਤੇ ਤੇਰਾ ਵੀਰ ਫਕਤ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ। ਇਸ਼ਾਰਾ ਸਮਝਣਾ ਭਾਈ, ਇਸ਼ਾਰਾ ਸਮਝਣਾ, ਇਹ ਇਹ ਅਬਾ ਹੈ, ਇਹ ਅਬਾ ਧੀ ਦਾ ਹੁਕਮ ਮੰਨ ਕੇ ਮੌਲਾ ਹੁਸੈਨ, ਇਹ ਨਹੀਂ ਆਖਾ ਗਾਜ਼ੀ ਤੁਰਵਨ, ਇਹ ਇਨ ਇਸ਼ਾਰਾ ਕੀਤਸ, ਇਸ਼ਾਰਾ ਕਰਕੇ ਤਾਂ ਮੈਂ ਰਾਜ਼ੀ ਹਾਂ। ਉੱਥੇ ਆਏ ਜੈ ਤੁਰਨਾ ਸਿਖਾਇਆ ਹੀ, 19 ਰਮਜ਼ਾਨ ਵਾਲਾ ਜ਼ਖਮੀ ਅਮਾਮਾ ਅਲਮਾਲੇ ਨੂੰ ਬਣਾਇਆ, ਅਲਮਾਲੇ ਬਾਦਸ਼ਾਹ ਦਾ ਘੋੜਾ, ਕਹਿਣ ਲੈ ਸੱਜੇ ਵੇਦਾ ਹੈ, ਕਹਿਣ ਲੈ ਖੱਬੇ ਵੇਦਾ ਦਾ, ਕਿਰ ਤੁਰ ਗਿਆ ਮੈਨੂੰ ਸਵਾਰ ਕਰਾਵਣ ਨਾਲ, ਸ਼ਰੀਫ ਬਜ਼ਾਦਾਰ ਦੀ ਟੈਸ ਦਾ ਇੱਕ ਮਹਿੰਦੀ ਵਾਲਾ ਹੱਥ ਹੈ, ਆਦੀ ਚੜਾ ਰਾਦੀ ਬੰਦੀ ਚੜਾ, ਆਦੀ ਚਾਚਾ ਤੂੰ ਘੋੜਾ ਦੇ ਫੁੱਲ ਉੱਠੀ ਲਾਗ, ਆਦਾ ਸਵਾਰ ਕਰਾ ਮੇਰਾ ਉਸਾਰ ਖੜਾ, ਅਲਮਾਨ ਅਲਮਾਨ ਸਦਕੇ ਹੋਵਾਂ। ਮੈਂ ਬਿਸਮਿਲ੍ਲਾ ਕਰਾਂ, ਸਵਾਰ ਹੋਏ ਅਲਮਾਲੇ, ਪਹਿਲੀ ਦਫਾ ਚੱਕਰ ਕੱਟਿਆ,
ਕੈਨਾਤਾਂ ਦੇ ਅੰਦਰੋਂ ਦੂਜਾ ਚੱਕਰ ਕੱਟਿਆ ਕੈਨਾਤਾਂ ਦੇ ਅੰਦਰੋਂ ਤੀਜਾ ਚੱਕਰ ਪਿਆ ਕੱਟਿਆ ਮਾਸੂਮਾ ਕੇ ਹੱਥ ਜੋੜੇ ਆਦੀਆ ਚਾਚਾ ਜਾਂ ਘੋੜੇ ਤੂੰ ਲਹਿਓ ਤੇ ਜਾਂ ਬਾਹਰ ਲਗੇ ਜਾਓ ਖੈਰ ਤਾਇਆ ਦੀ ਹੋਵੇ ਮੇਰਾ ਬਾਬਾ ਛੜ ਵੀ ਹੈ ਗਾਲੀ ਆਖਰੀ ਕਹਿਣਾ ਤੇਰਾ ਹੈ ਪਿੱਛਾ ਦੀ ਤੈ ਤਾਂ ਚਾਦਰ ਖੱਲੀ ਹੋਈ ਹੈ ਹੱਥ ਵਧਾ ਕੇ ਖਲੀਆ ਦੀ ਫੇਰੀ ਦਾ ਮਾਂ ਸਲਾਮਤ ਰਹੇ ਕਮੀਨਾ ਤਮਸ਼ੀ ਰਤ ਲਾਈ ਵਣ ਕਾਲ ਮਿਲਣੇ ਰਜ਼ੇਵਾ ਹਾਏ ਆਵੇ ਪੂਰੇ ਮਜਮੇ ਚੋਂ ਬਿਸਮਿਲਾ ਕਰਾਂ ਮੈਂ ਨੌਕਰ ਹਾਂ ਹੁਣ ਸਾਈਕਲ ਲਈ ਆਈ ਮਸਾਹ ਪੜਨਾ ਭਾਈ ਬਿਸਮਿਲਾ ਫੇਰੀ ਦਾ ਮਾਂ ਸਲਾਮਤ ਰਾਵੇ ਕਮੀਨਾ ਤਮਸ਼ੀ ਰਤ ਲਾਈ ਵਣ ਕਾਲ ਮਿਲਣ ਰਜ਼ੇਵਾ ਕੈਦੀਆਂ ਵਾਲੇ ਜਿਵੇਂ ਪਾਵਣੇ ਨਾ ਸਮਝ ਆਈ ਵਣ ਬੀਬੀਆਂ ਦੀ ਕਿਵੇਂ ਤੁਰਨਾ ਵਿੱਚ ਬਾਜ਼ਾਰਾਂ ਦੇ ਮੈਨੂੰ ਲੈ ਕੇ ਵੀ ਰਾਜਾ ਸਾਈ ਵਣ ਕਿਵੇਂ ਬੋਲਣੇ ਨਾ ਅੱਲਾਮਾ ਸਦਕੇ ਹੋ ਪਵਾਂ ਬਿਸਮਿਲਾ ਕਰਾਂ ਅੱਬਾਸ ਦੀ ਸਵਾਰੀ ਅਲਮਾਲੇ ਦੀ ਸਵਾਰੀ ਮਕਤਲ ਚਾਹੀਏ 9 ਲੱਖ ਵੱਜਣਾ ਸ਼ੁਰੂ ਕੀਤੇ 9 ਲੱਖ ਦੇ ਪਿੱਛੋਂ ਘੋੜਾ ਲਾਇਸ ਅਦੇ ਲੜੋ ਮੇਰਾ ਅਕਬਰ ਲਾਇਆ ਅਦੇ ਲੜੋ ਮੇਰੇ ਜਵਾਨ ਲਹੇ ਨੇ ਲੜੋ ਹਰ ਕਹਿੰਦ ਜੀਨੇ ਚਾਹੀ ਇਜਾਜ਼ਤ ਕੋਈ ਨਹੀਂ ਇਜਾਜ਼ਤ ਕੋਈ ਨਹੀਂ ਸ਼ਰੀਫ ਅਜ਼ਾਦਾਰਾ ਚੌਥੀ ਵਾਰੀ ਚੱਕਰ ਪਿਆ ਕਟੇਂਦਾ ਇੱਕ ਬੰਦਾ ਨਜ਼ਰ ਆਇਆ ਨੇ ਘੋੜਾ ਪਿੱਛੂ ਲਾਇਆ ਨੇ 8 ਕਦਮਾਂ ਤੇ ਵੰਜ ਕੇ ਬੰਦੇ ਦਾ ਹੱਥ ਰੱਖਾ ਨੇ ਗਰਦਨ ਤੇ ਹੱਥ ਰੱਖਿਆ ਦਿਨ ਤੂੰ ਆਏ ਜੈ ਹਸਨ ਦੇ ਜਨਾਜ਼ੇ ਤੇ ਤੀਰ ਮਾਰ ਆ ਦਿਨ ਮੈਂ ਆ ਗਈਆਂ ਮੈਂ ਬਦਲਾ ਲਵੇਂ ਹਾਏ ਸਦਕੇ ਹੋ ਪਵਾਂ ਜੰਗ ਦੀ ਇਜਾਜ਼ਤ ਨਹੀਂ ਹੈ ਅਲਮਾਲ ਦੀ ਜੰਗ ਇਜਾਜ਼ਤ ਨਹੀਂ ਸਿੱਧਾ ਦਰਿਆ ਦੇ ਵਿੱਚ ਆ ਕੇ ਹੁਣ ਆਪਾਂ ਇਸ ਮਸ਼ਕਪੁਰ ਕੀਤੀ ਫੌਜ ਦੂਰ ਆਉਂਦੀ ਗਈ ਫੌਜ ਦੂਰ ਆਉਂਦੀ ਗਈ ਮਸ਼ਕਪੁਰ ਕਰਨ ਲੱਗਾ ਤਾਂ ਘੋੜੇ ਚਵੇਈ ਪੈਰ ਪਾਣੀ 'ਚ ਮਾਰ ਪਾਣੀ ਉਛਲਿਆ ਮਾਮੇ ਤਾਈਆਂ ਥੱਪਕੀ ਮਾਰ ਕੇ ਤਾਂ ਐਡਾ ਵਫ਼ਾਦਾਰ ਹੈ ਕੇ ਪਿਆ ਕਰੇ ਨੇ ਆਦਾ ਪਿੱਛੂ ਵੇਖ ਫੌਜਾਂ ਦੇ ਬਦਲ ਚੜ ਗਏ ਹੋ ਸਕਦਾ ਹੈ ਤੇਰੀ ਲਾਸ਼ ਨਾ ਵੈਸੀ ਤੇਰਾ ਮਾਮਾ ਵੈਸੀ ਚਲੋ ਦੀ ਚੋੜ ਕੇ ਅਸਰ ਜੋਗਾ ਜਿਹੜੇ ਸਮਝ ਗਏ ਉਹਨਾਂ ਦੀ ਹਾਏ ਆਵੇ ਭਾਈ ਜਿਹੜੇ ਸਮਝੇ ਹੋ ਤੇਰਾ ਅਮਾਮਾ ਨਾ ਚੋੜ ਕੇ ਅਸਰ ਜੋਗਾ ਬਰਾਮਦ ਕਰ ਲੈ ਸੀ ਸ਼ਰੀਫ ਅਜ਼ਾਦਾਰੋਂ ਬਾਹਰ ਕੱਢਾ ਨੇ ਘੋੜਾ ਮਸ਼ਕਪੁਰ 9 ਲੱਖ ਚਲਾਨ ਇਹ ਪਾਣੀ ਗਿਆ ਜਿੱਤੀ ਹੋਈ ਜੰਗ ਹਰਦੇ ਹੈ ਕੋਸ਼ਿਸ਼ ਕਰੋ ਨੇੜੇ ਫੌਜ ਆਉਂਦੀ ਇਦੂ ਫੌਜ ਨੇੜੇ ਆਉਂਦੀ ਹੈ ਅਲਮਾਲਾ ਕਾਲੀਆਂ ਕੈਨਾਤਾਂ ਦਰਵੇਦ ਇਸ ਲਫ਼ਜ਼ ਵਾਸਤੇ ਮੈਂ ਸਾਰਾ ਮਜ਼ਮੂਨ ਪੜ੍ਹ ਆਇਆ ਕਾਲੀਆਂ ਕੈਨਾਤਾਂ ਦਰਵੇਦ ਹੈ ਕਿਉਂ ਵੇਦ ਹੈ ਅਦੇ ਮਤਾ ਆਖੇ ਚੱਲਣ ਪਾਓ ਮਤਾ ਆਖੇ ਲੜ ਪਾਓ ਤ੍ਰੀ ਵਾਰੀ ਵੇਖ ਕੇ ਅਦੇ ਤਲਵਾਰ ਨਾ ਦੇ ਮੈਨੂੰ ਹੱਥਾਂ ਨਾਲ ਲੜਨ ਦੇ ਕਰਕੇ ਗਰੀਬ ਤੁਰਿਆ 9 ਲੱਖ ਹਮਲਾ ਸ਼ੁਰੂ ਕੀਤਾ ਆਦਨ ਮਾਰੋ ਇਹਨੂੰ ਇਜਾਜ਼ਤ ਨਹੀਂ ਪਈ ਮਿਲਦੀ ਹਰ ਕੋਈ ਹਮਲਾ ਕਰੇਂਦਾ
ਨਹੀਂ ਪਹੁੰਚਦਾ। ਮਸੂਮਾ ਤਸੀਏ, ਬੱਚੇ ਤਸਨ, ਘੋੜਾ ਭੱਜ ਭੱਜਦਾ ਤਾਂ ਨਹੀਂ ਹੈ। ਜਿਹੜੇ ਬੰਦੇ ਕਰਬਲਾ ਦੇ ਕਈ ਕਈ ਦਫ਼ਾ ਦੇ ਜ਼ਵਾਰ ਬੈਠੇ ਹੋ, ਹਰ ਬੰਦਾ ਜ਼ਵਾਰੀ ਕਰਨ ਦਾ ਅੰਦਾਜ਼ ਲੈਦਾ ਰੱਖਦਾ ਹੈ। ਇਹ ਮੌਲਾ ਹੁਸੈਨ ਦਾ ਰੋਜ਼ ਹੈ। ਅੱਜ ਕੱਲ੍ਹ ਉਹ ਜਗ੍ਹਾ ਖਾਲੀ ਹੈ, ਸਾਹਮਣੇ ਖਿਆਮ ਗਾਹ ਹੈ, ਖਿਆਮ ਗਾਹ ਵਾਲੀ ਜਗ੍ਹਾ ਹੀ ਖਾਲੀ ਕਰਾ ਦਿੱਤੀ ਗਈ। ਬਿਲਕੁਲ ਇਹ ਹੁਸੈਨ ਮੌਲਾ ਦੀ ਜ਼ਰੀ ਦੇ ਨਾਲ ਜਿਹੜਾ ਕੀਮਤੀ ਪੱਥਰ ਲੱਗਾ ਹੋਇਆ, ਇੱਥੇ ਜਿੱਕੀ ਜਾ ਬਣੀ ਹੋਈ। ਮੈਂ ਉੱਥੋਂ ਦੇ ਬੰਦੇ ਤੂੰ ਪੁੱਛੇ ਇੱਟਾਂ ਦੇ ਵੇਲੇ ਤੂੰ ਇਹ ਜਿੱਕੀ ਕਿਉਂ ਹੋ ਸਕੇ? ਉਹ ਜਾਏ ਜਿੱਥੇ ਮਸ਼ਕ ਚ ਤੀਰਾ ਲੱਗੇ, ਤੀਰ ਦਾ ਲੱਗਣਾ ਪਾਣੀ ਲੁਰਿਆ, ਗਾਲੀ ਦਾ ਹੌਸਲਾ ਮੋਟੀ ਹੈ। ਆਦਰ ਰੱਖ ਮਾਰ ਮੈਂ ਗਰੀਬਾ, ਆਦਰ ਰੱਖ ਮਾਰ ਮੈਂ ਖੇਮੇ ਕੋਈ ਨਹੀਂ। ਅੱਲਾਮਾ ਥੱਕ ਪਈਆਂ ਤਾਂ ਤੇਰੀ ਮਰਜ਼ੀ ਹੈ, ਥੱਕ ਪਿਆ ਤਾਂ ਤੇਰੀ ਮਰਜ਼ੀ ਹੈ। ਅਲਮ ਪਾਕ ਦੀ ਬਰਾਮਦਗੀ ਹੈ, ਮੈਂ ਦੋ ਮਿੰਟ ਹੋਰ ਤੇਰੇ ਲੈਣਾ। ਰੁੱਖ ਮੋੜੇ ਘੋੜੇ ਰੁੱਖ ਮੋੜ, ਇੱਕ ਜ਼ਾਲਿਮ ਹਮਲਾ ਕੀਤਾ ਸੱਜਾ ਬਾਜ਼ੂ ਮਸੂਮਾਂ ਦੀ ਵੇਲ, ਖੱਬਾ ਬਾਜ਼ੂ ਸ਼ਹਿਜ਼ਾਦੇ ਅਲੀਸਰ ਦੀ ਵੇਲ। ਬਾਜ਼ੂ ਤਾਂ ਕੋਈ ਨਾ, ਤਸਮੇ ਮੂੰਹ ਵਿੱਚ ਪਾਸ ਕੋਸ਼ਿਸ਼ ਕੀਤੀ ਹੈ, ਲੇਕਿਨ ਨਹੀਂ, ਤੀਰ ਲੱਗ ਗਿਆ, ਪਾਣੀ ਲੁੱਟ ਗਿਆ। ਜਦੋਂ ਪਾਣੀ ਡੁੱਲ ਗਈ ਹੈ, ਘੋੜੇ ਰੁੱਖ ਮੋੜ ਹੈ, ਸਲਾਮ ਕਰਕੇ ਦੇ ਸਰਦਾਰ ਮੈਂ ਲਹਦਾ ਪੀਆ, ਇਹਨੂੰ ਸਲਾਮ ਪਹੁੰਚਿਆ, ਇਹਨੂੰ ਗਰੀਬ ਮਿੱਟੀ ਛੋੜੀ ਹੈ, ਕਮਰ ਪਿਆਦ ਰੱਖਿਆ ਤੇ ਮੈਥੋਂ ਦੂਰ ਨਾ ਵਾਦ ਨੀ ਮੂੰਹ ਟੋਲ ਸਕਦਾ, ਟੁੱਟ ਕਮਰ ਗਰੀ ਬਣੀ ਗਈ ਹੈ, ਮੈਂ ਜੀਦਾ ਨਹੀਂ ਮੇਰਾ ਚੈਨ ਗਾਜ਼ੀ ਕਰ ਕਰ ਮਾਤਮ ਕਰ ਸਰ ਦੇ ਹੱਥ ਆਵੇ ਮਾਤਮੀਆਂ ਦਾ ਗਾਜ਼ੀ ਦਾ ਲਾਣਾ ਬਣਾ ਤੇਰੀ ਹਾਇ ਨਾ ਨਿਕਲੇ ਬਿਸਮਿਲਾ ਕਰਾ ਸ਼ਰੀਫ ਅਲਾ ਦਾਣਾ ਔਖਾ ਪਹੁੰਚੇ ਪਹੁੰਚੇ ਤਾਂ ਪੁੱਛੇ ਸਹੇ ਦਸਤੂਰ ਹਸਵਾਰਾਂ ਦਾ ਅੱਲਾ ਦਿਨ ਕੋਚ ਦੇ ਵਿੱਚ ਹੱਥ ਪਾ ਕੇ ਮੈਨੂੰ ਦੱਸ ਗਾਜ਼ੀ ਅਲਮਾਨ ਅਲਮਾਨ ਪਹੁੰਚ ਗਏ ਅਲਮ ਅਲਮ ਸਦਾਵਾਂ ਇੱਥੇ ਹੋਰ ਮੈਂ ਪੜ੍ਹਦਾ ਤਾਂ ਢੇਰ ਪੜ੍ਹ ਰਿਹਾ ਸਾਂ ਬਾਬਾ ਅਲਮ ਦੇ ਵਸੋ ਪਾ ਕਲਮ ਲਾਇਆ ਸੋ ਲੇਕਿਨ ਜਿਸਲੇ ਅਗਲਾ ਬਹਿਣ ਕਰੇ ਸਾਂ ਉਸਨੇ ਅਲਮ ਬਹਿਣ ਲਾਇਆ ਸੋ ਸ਼ਰੀਫ ਅਦਾਦਾਰ ਪਹੁੰਚੇ ਗਾਜ਼ੀ ਮੈਂ ਗਰੀਬ ਹਾਂ ਅਦਨ ਅੱਖਾਂ ਸਫਾ ਕਰ ਦਿੱਠਾ ਜ਼ਿਆਦਾ ਵਾ ਕੇ ਗਰੀਬ ਹੈ ਸੈਦ ਆਦਾ ਅੱਜ ਤੋਂ ਫਿਰਾ ਸਰ ਜਾ ਗਾਲੀ ਆਦਾ ਉਸਲੇ ਦੱਸਈ ਕਿਵੇਂ ਸਜਾ ਮੈਨੂੰ ਮਾਮ ਨਾ ਕਰੇ ਦੀ ਆਈ ਆਦਾ ਸਾਹਮਣੇ ਦੇਣਾ ਅਗਲੀ ਚਾਹੀਏ ਸਿੱਖ ਜ਼ਰੀ ਹਲਦੀ ਪਈ ਹੈ ਜ਼ਰੀ ਤੇ ਬੀਬੀ ਆਰੀਆ ਸਾਜ ਜਾ ਪਿਰਾ ਓ ਮੈਂ ਬਦਰੀ ਧਾਰਾ ਬਖਸ਼ੀ ਵੇਚੀ ਆਰੀਆ ਸਾਜ ਜਾ ਪਿਰਾ ਓ ਮੈਂ ਤੇਰੇ ਦਿਲਾ ਅਲਮਾਨ ਸਦਕੇ ਹੋ ਪਵਾਂ ਗਾਜ਼ੀਆ ਦਾ ਹੱਥੋਂ ਵੇ ਨਾ ਮੈਂ ਹੱਥ ਬੰਨਾ ਅੱਖੀ ਨਾਲ ਮਾਫੀ ਪਿਆ ਮੰਗਦਾ ਇੱਕਾ ਵੀ ਨਾ ਤਲਾਵੇ ਇੱਕਾ ਵੀ ਨਾ ਤਲਾਵੇ ਮੇਰੀ ਲਾਸ਼ ਖੈਮੇ ਨਾ ਲਾਵੇ ਸੈਯਦਾ ਦਾ ਹਰ ਕੋਈ ਅਕਸੀ ਤੇ ਗਾਣੀ ਮਾਂ ਦਾ ਪੁੱਤਰ ਸਮਝੇ ਅਦਾ ਵਜ੍ਹਾ ਨਹੀਂ ਮੈਨੂੰ ਤੇਰੀ ਧੀ ਤੂੰ ਸ਼ਰਮ ਆਉਂਦੀ ਹੈ ਸ਼ਰੀਫ ਅਲਾਦਾਰੋ ਜਨੋ ਆਲਮ ਫੱਟੀ ਆਈ ਮਸ਼ਾਕ ਗਰੀਬ ਚਾਕ ਟਿਬੇ